वाहिगुरु साहिब जीओ एक ओंकार सतनाम करता पुरख निरभउ निर्वैर अकाल मूरत अजूनी सैभं गुर प्रसाद तेरे कवन कवन गुण कह कह गावा तू साहेब गुणीन धना तुमरी महिमा वर्ण न सको तू ठाकुर ऊच भगवाना श्लोक महला चौथा मन मुख मूलों भुलिया विच लभ लोभ अहंकार झगड़ा कर दया अन दिन गुदरे शब्द न करे विचार सुध मत करते सब हिर लई बोलना सब विकार दिते किते ना संतोखिए अंतर तिशना बहु अज्ञान अंधियार नानक मन मुखा नालों टुटी भली जिन माया मोह प्यार दिते किते ना संतोखिए अंतर तृष्णा बहु अज्ञान अंधियार नानक मन मुखा नालों टुटी भली जिन माया मो प्यार परम सम्मान योग तन तन शब्द गुरु श्री गुरु ग्रंथ साहिब जी की पावन गोद विच धन गुरु रामदास पिता महाराज तिन्हां दे प्रकाश पुरब नूं मनाउंदिआं होइआं अज दा इह गुरमत समागम जिस विच आप जी हाजरी भर रहे हो सतगुर की पावन बाणी दा कीर्तन सत्कारयोग भाई साहिब होणा दे जथे पासों बहुत प्यार नाल आपां सारिआं ने हुणे सरवण कीता है। आओ गुरु रामदास पिता महाराज तिन्हां दी रसना तों उचारण कीता होइआ पावन श्लोक जिसका पाठ आप बड़े प्यार सरवण किया है। ये पावन श्लोक गौड़ी की वार जो गुरु रामदास पिता महाराज जी की रसना तो उच्चारण की हुई है उस वार दे विच इकती नंबर पौड़ी के नाल पहला श्लोक है गुरु ग्रंथ साहिब जी के पावन अंक 317 के उपर सतगुरु गुरु रामदास पिता महाराज इस पावन श्लोक विच की उपदेश देंदे ने आओ उन्हां दे जीवन बारे उन्हां दीआं प्यारियां सिख्यावां बारे विचार सांझे करन तों पहलां सारी संगत बड़े अदब नाल फतेह प्रवान करो ते आखो जी वाहिगुरु जी का खालसा वाहिगुरु जी की फतेह। सत संगत जी जिथे अज गुरु रामदास पिता महाराज जी का प्रकाश पुरब है उत्थे नाल नाल एक होर भी इतिहासक दिन है जिदे बारे स्रोतियां नूं पता होएगा जिहड़े थोड़ी बहुती हिस्टरी आप पढ़दे ने नाले सब तो वड्डी गल है कि तुहाडे लागे ही भाई सतवंत सिंह हुणां दा नगर भी है अगवान अज दे दिन क्योंकि
अकाल तख्त ते हमले तो पहला भी बहुत होए पर एक फर्क सी जेडे पहला हमले होंदे रहे वह बाहरले हमलावर करते रहे पर यह पहली बारी होया सी कि इस भारत की आर्मी इस देश की आर्मी वालों अकाल तख्त के उपर जो अटैक किया गया जून 1984 दे विच छोटे छोटे मासूम बच्चों जिहड़े तुहाडे च वड्डी उम्र दे ने उन्हां ते सारा सी नखां नाल वेख्या भी होएगा पर जिन्हां दे जन्म उस वक्त दे ने उन्हां विचों बहुत बच्चे ने जिन्हां नूं इन्हां गल्लां दा पता भी नहीं क्योंकि साढ़े च पढ़न का शौक नहीं है। तुसीं अपनी आउण वाली नौजवान पीढ़ी वल वेख लो सुन लैंदे ने गल्लां दे नाटक वेख लैंदे ने पर 20-25 साल पुराना इतिहास जे साडे बच्चों नूं पुछ लो तो पता ही नहीं। असी होर कम्मां च लचर गीतां विच उन्हां नूं सुन विच इन्ने मस्त हो गए हाँ कि असी अपनी कौम का विरसा जो साडे नाल वापरिया है उसी अपनी सुरत विचों भुला दिता है। जून 1984 जो कुछ वापरिया है जिहड़े वड्डी उम्र दे ने उन्हां ने तो सारा सीन वेख्या होएगा कि किद्दां छोटे छोटे मासूम बच्चे जिहड़े अपने मां बाप के नाल गुरु अर्जन साहब जी का शहीदी पुरब मनाउण वास्ते गए हुए सन। कमाल की गल तुसीं वेखो कहिंदे ने उग्रवादी दी हुण जिहड़ा बच्चा 3 महीने का वह कि उग्रवादी वह कि अतवादी है। गुरु ग्रंथ साहिब दे सरूप भी अतवादी सन। दरबार साहब अकाल तख्त का बहाना बनाया बाकी जिहड़े 30-35 गुरुद्वारे जिन्हां दे उत्ते बाकी अटैक किए गए उन्हां विच की सी सब तो वड्डी गल यह है कि सिख चुभदा है। जे 370 धारा जम्मू एंड कश्मीर च खत्म कीती है तो सब तो वध पंजाब ने रौला पाया पौना भी सी क्योंकि कदी जम्मू कश्मीर सिख राज का हिस्सा सी। पाकिस्तान बाद विच बनता है बहुत वड्डा सी पंजाब ए देश पंजाब सी। ओ हरियाणा कित्थे जांदा है तुसीं वेखो किड्डी वड्डी इस सूबे नाल दा किहड़ा सूबा सी जिथों दी जम्मू कश्मीर सी इहदा हिस्सा जदों शेरे पंजाब ने राज कीता। तो यह सारिया गल्लां तों आपां नूं समझ लगती है कि असीं अपनी पीढ़ी अपना विरसा अपना हौली हौली भुला दिता सी होर ही कम्मां च रुझ गए कम से कम ज़्यादा नहीं ते असी उन्हां नूं याद कर सकीए उन्हां बारे जो साडे मनां विच ख्याल ने क्योंकि भुलाया जा रहा सब तो वड्डी गल इह कि छोटे छोटे बच्चों मासूम तुसीं एक चीज़ होर वेखी होनी है पिछे जे एक हरियाणे दे विच प्रिंस नां दा लड़का एक बोर विच डिग पिया सी तुहाडे विचों कईआं ने उह खबर सुनी होनी है इह ते कोई बहुत पुरानी गल नहीं है। प्रिंस नां दा बच्चा एक बोर विच डिग पिया सी ते कई घंटे इस देश की आर्मी ने ला के उस बच्चे उस बोर चो बाहर कढ़िया। थोड़ा जा बाहर जिहड़े बच्चे रौला पा रहे ध्यान दिओ जी उधर प्रबंधक वीरां नूं बेनती वो कई घंटे ला के कई घंटे कई दिन भी लगे इस देश की आर्मी ने उस बच्चे उस ट्यूबवैल चो बाहर कढ़िया उस बोर चो बाहर कढ़िया। देश का राष्ट्रपति देश का प्रधानमंत्री उस सारी घटना अखां नाल वेखदा लाइव क्योंकि मीडिया पहुंच गया सी उत्थे। हुण बच्चा किसी का भी होवे बच्चा तो बच्चा हुंदा है बच्चे की कि जात गोत है यह बाणी का वाक है कि जो बच्चा माता के गर्भ में है उसकी कि जात है कि कुल है कि मजहब न संबंध रखता वो तो जो उन्हें दुनिया से आना है फिर तो साढ़े लोगों ने अपने अपने ठप्पे ला देने ने। जे हिंदुआ घर पैदा हो गया उन्हें कहना है हिंदू है जे सिख घर पैदा हो गया उन्हें कहना है सिख है मुसलमान घर पैदा होया उन्हें कहना है मुसलमान है। बाणी का वाक है जो बच्चा माता के गर्भ में है उसकी कोई जात नहीं उल्ट जात कुल दो बिसारी सुन सहज में बुनत हमारी हमरा झगड़ा रहा ना को पंडित मुला छाडे दो। ये शब्द ही तां वरते सी कि जदों बच्चा माता के गर्भ च पलदा है उस वक्त उसकी कि जात है कि गोत है कोई ताई ते भगत कबीर ने सवाल किया ब्राह्मण आंदा सी मैं ब्रह्मे के मुख चो पैदा होया तो भगत कबीर ने सवाल किया भी जौ तो ब्राह्मण ब्राह्मण ही जाया आन बाट काहे नहीं आया भी असी तो तेरे हिसाब न दलत वा जिस रस्ते असी दुनिया से आए हैं जेड़ा दुनिया से आने का साडा राह है। कमाल की गल है तू तो कहना मैं मुख चो पैदा होया फिर तू ही तो उस जरिए संसार से आया तेरा दुनिया से आने का कोई होर तरीका तो है ही नहीं। कि वड्डा सवाल सी भी जौ तो ब्राह्मण ब्राह्मण ही जाया तो आन बाट काहे नहीं आया
जे तू आ गया ब्राह्मण सी, तू तो कहना मैं ब्रह्मे दे मुंह चो पैदा होया। अच्छा दूजी गल, साडे विच ते खून है क्योंकि तेरे हिसाब नाल सी ते दलतवा, तेरे विच ते दूध चाहिदा सी, तेरे विच भी खून है साडे विच भी खून है। ਇਹ ਉਸ ਹੁਣ ਆਹ ਵਿਚਾਰਧਾਰਾ ਚੁਭਦੀ ਸੀ। ਜੇ ਤੁਸੀਂ ਵੇਖੋਗੇ ਨਾ, ਜੇ ਜੂਨ 1984 ਦਾ ਸਾਰਾ ਅਟੈਕ ਜੇ ਨੂੰ ਤੁਸੀਂ ਐਨ ਧਿਆਨ ਨਾਲ ਛਾਣਬੀਣ ਕਰੋਗੇ ਤੇ ਤੁਹਾਨੂੰ ਗੱਲ ਕਿਤੇ ਨਾ ਕਿਤੇ ਪਿਛੋਕੜ ਜੁੜਦੀ ਹੈ ਕਿ ਜੰਗ ਹੈ ਵਿਪਰਵਾਦ ਦੀ ਤੇ ਗੁਰਮਤ ਦੀ। ਜੰਗ ਵਿਪਰਵਾਦ ਦੀ ਸਭ ਤੋਂ ਵੱਡੀ, ਕਿਉਂਕਿ ਸਾਡੀ ਪੀੜ੍ਹੀ ਨੂੰ ਪੜ੍ਹਨ ਦਾ ਸ਼ੌਕ ਨਹੀਂ। ਗੁਰੂ ਅਰਜਨ ਸਾਹਿਬ ਲਾਹੌਰ ਦੇ ਵਿੱਚ ਕਾਲ ਪੈਂਦਾ, ਉੱਥੇ ਲੰਗਰ ਲਾਉਂਦੇ ਨੇ, ਲੋੜਵੰਦਾਂ ਦੀ ਹੈਲਪ ਕਰਦੇ ਨੇ, ਜੇ ਕੋਈ ਹਿੰਦੂ ਪੂਰਾ ਹੋਇਆ ਹੋਵੇ ਉਹਦਾ ਸੰਸਕਾਰ ਕਰਦੇ ਨੇ, ਜੇ ਕੋਈ ਮੁਸਲਮਾਨ ਪੂਰਾ ਹੋਇਆ ਉਹਨੂੰ ਦਫਨਾਉਂਦੇ ਨੇ, ਘਰ ਬਣਾਉਂਦੇ ਨੇ, ਉੱਥੇ ਦਵਾਈ ਬੂਟੀ ਦਾ ਪ੍ਰਬੰਧ ਕਰਦੇ ਨੇ। ਪਰ ਉਹ ਲਾਹੌਰ ਹੈ ਜਿੱਥੇ ਗੁਰੂ ਅਰਜਨ ਸਾਹਿਬ ਨੂੰ ਤੱਤੀ ਤਵੀ ਤੇ ਬਿਠਾਇਆ ਜਾਂਦਾ, ਦੇਗ ਵਿੱਚ ਵੀ ਉਸੇ ਲਾਹੌਰ 'ਚ ਉਬਾਲਿਆ ਜਾਂਦਾ। ਵਜ੍ਹਾ ਕੀ ਸੀ? ਇੰਨੇ ਚੰਗੇ ਕੰਮ ਕਰਨ ਵਾਲਿਆਂ ਦੇ ਸਿਰ 'ਤੇ ਸੀ ਛਤਰ ਝੁਲਣੇ ਚਾਹੀਦੇ ਸੀ, ਪਰ ਉਸੇ ਸੀ ਦੇ ਉੱਤੇ ਤੱਤਾ ਰੇਤਾ ਪਾਇਆ ਅਗਲੇ ਨੇ। ਵਜ੍ਹਾ ਕੀ ਸੀ? ਗੱਲ ਸੀ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਪ੍ਰਭਤਾ, ਉਹਨਾਂ ਦਾ ਸੰਸਾਰ ਨੂੰ ਜਗਾਉਣਾ, ਆਮ ਲੋਕਾਂ ਦੇ ਹੱਕ ਵਿੱਚ ਖਲੋਣਾ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਮੇਂ ਦੇ ਹਾਕਮਾਂ ਨੂੰ ਪਸੰਦ ਨਹੀਂ ਸੀ। ਜਿਹੜੇ ਸਮੇਂ ਦੇ ਹਾਕਮ ਲੋਕ ਸੀ ਉਹਨਾਂ ਨੂੰ ਅੱਜ ਵੀ ਕਿਹੜਾ ਪਸੰਦ ਹੈ? ਅੱਜ ਵੀ ਜਿਹੜਾ ਆਮ ਵਰਗ ਦੇ ਹੱਕ ਵਿੱਚ ਖਲੋਂਦਾ ਹੈ ਉਹ ਭਾਵੇਂ ਕੋਈ ਵਿਅਕਤੀ ਹੋਵੇ ਚੁਭਦਾ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਇਹ ਸ਼ਬਦ, ਘਰ ਮੈਂ ਠਾਕੁਰ ਨਦਰ ਨਾ ਆਵੇ, ਗਲ ਮੈਂ ਪਾਹਣ ਲੈ ਲਟਕਾਵੇ, ਭਰਮੇ ਭੂਲਾ ਸਾਗਤ ਫਿਰਤਾ ਨੀਰ ਬਰੋਲੇ, ਖੱਪ ਖੱਪ ਮਰਤਾ। ਇਹਨਾਂ ਤੋਂ ਪਤਾ ਲੱਗਦਾ ਵੀ ਜੰਗ ਵਿਪਰਵਾਦ ਦੀ ਹੈ। ਇਸ ਦੇਸ਼ ਵਿੱਚ ਜੇ ਕੋਈ ਪੱਗ ਬੰਨਦਾ ਹੈ ਸਭ ਸੂਰਤ ਰਹਿੰਦਾ ਤੇ ਉਹਨੂੰ ਕਹਿੰਦੇ ਉਗਰਵਾਦੀ ਹੈ। ਬੋਧੀ ਧੋਤੀ ਬੰਨ ਲਵੇ, ਸਿਰ ਤੇ ਬੋਧੀ ਰੱਖ ਲਵੇ, ਧੋਤੀ ਬੰਨ ਲਵੇ, ਉਹ ਕਹਿੰਦੇ ਇਹ ਤਾਂ ਦੇਸ਼ ਦਾ ਬੜਾ ਵਧੀਆ ਨਾਗਰਿਕ ਹੈ। ਹੁਣ ਇਹ ਸਮਝਣਾ ਸਾਨੂੰ ਪੈਣਾ ਵੀ ਜਿਸ ਰਾਹ ਸਾਨੂੰ ਅਗਲੇ ਤੋਰਨਾ ਚਾਹੁੰਦੇ ਸੀ ਆਪੇ ਤੁਰ ਪਏ। ਜਿਹੜੀ ਜੰਗ ਉਹਨਾਂ ਦੀ ਸੀ ਉਹ ਜੰਗ, ਅੱਜ ਕਿੰਨਿਆਂ ਪਰਿਵਾਰਾਂ ਦੇ ਪੁੱਤਰਾਂ ਧੀਆਂ ਦੇ ਵਿਆਹ ਪੰਡਤਾਂ ਨੂੰ ਹੱਥ ਵਿਖਾਉਣ ਤੋਂ ਬਿਨਾਂ ਹੁੰਦੇ ਨੇ। ਮਾਫ ਕਰਨਾ, ਅਸੀਂ ਜਾ ਕੇ ਪੁੱਛਦੇ ਪਏ ਜੀ ਕਿਹੜਾ ਦਿਨ ਚੰਗਾ ਤੇ ਕਿਹੜਾ ਦਿਨ ਮਾੜਾ। ਅੱਜ ਆਤਮਾ ਨਾਲ ਕਰਲਾਉਂਦੀ ਹੋਏਗੀ ਉਹਨਾਂ ਦੀ ਜਿਹੜੇ ਇਹਨਾਂ ਰਸਤਿਆਂ ਤੇ ਤੁਰ ਕੇ ਆਪਣਾ ਆਪ ਨੁਕਸਾਨ ਕਰ ਗਏ, ਸ਼ਹਾਦਤ ਦੇ ਜਾਮ ਪੀ ਗਏ। ਹੁਣ ਜੰਗ ਅਸਲ ਦੇ ਵਿੱਚ ਮਕਸਦ ਕਿਸੇ ਬਿਲਡਿੰਗ ਇਮਾਰਤ ਨੂੰ ਢਾਉਣਾ ਨਹੀਂ, ਗੱਲ ਵਿਚਾਰਧਾਰਾ ਦੀ ਸੀ। ਗੱਲ ਵਿਚਾਰਧਾਰਾ, ਦੁਸ਼ਮਣ ਨੇ ਅਕਾਲ ਤਖ਼ਤ ਧਾਇਆ, ਸਿੱਖ ਸਿਧਾਂਤ ਢਾ ਰਹੇ ਨੇ। ਦੁਸ਼ਮਣ ਜਿਹੜਾ ਦੁਸ਼ਮਣ ਸੀ, ਚਲੋ ਇੰਦਰਾ ਨੇ ਕੰਮ ਕਰਾਇਆ, ਆਰਮੀ ਨੇ ਕੰਮ ਕੀਤਾ, ਉਹਨੂੰ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਜੀ ਨੇ ਬਣਦੀ ਉਸ ਵਕਤ ਸਜ਼ਾ ਦਿੱਤੀ। ਭਾਈ ਬੇਅੰਤ ਸਿੰਘ ਜੀ ਉਸੇ ਵਕਤ ਸ਼ਹਾਦਤ ਦਾ ਜਾਮ ਪੀ ਗਏ ਨੇ, ਭਾਈ ਸਤਵੰਤ ਸਿੰਘ ਤੇ ਭਾਈ ਕੇਹਰ ਸਿੰਘ, ਉਹਨਾਂ ਨੂੰ ਬਾਅਦ ਵਿੱਚ ਫਾਂਸੀ ਸਜ਼ਾ ਦਿੱਤੀ ਗਈ ਹੈ। ਇਹ ਸਾਰੀ ਗੱਲ ਜਿਹਨਾਂ ਤੁਹਾਡੇ ਚੋਂ ਪੜ੍ਹੇ, ਜਿਹਨਾਂ ਨੂੰ ਮਾੜਾ ਮੋੜ ਪੜ੍ਹਨ ਦਾ ਸ਼ੌਂਕ ਹੈ, ਮੈਂ ਫਿਰ ਗੱਲ ਦੁਹਰਾਦੇ ਹਾਂ, ਸਾਡੇ ਸਿੱਖਾਂ 'ਚ ਪੜ੍ਹਨ ਦਾ ਅਸੀਂ 10-10 ਬੰਦੇ, 4-4 ਬੰਦੇ ਬੈਠ ਕੇ ਥੜਿਆਂ ਤੇ ਤਾਸ਼ਾਂ ਖੇਡ ਸਕਦੇ ਹਾਂ, ਪਰ 2-4 ਬੰਦੇ ਇਕੱਠੇ ਬੈਠ ਕੇ ਗੁਰਬਾਣੀ ਨਹੀਂ ਪੜ੍ਹ ਸਕਦੇ, ਆਪਣੀ ਕੌਮ ਦਾ ਇਤਿਹਾਸ ਨਹੀਂ ਪੜ੍ਹ ਸਕਦੇ। ਕਦੀ ਤੁਸੀਂ ਦੇਖੋ ਸਾਡੀ ਏਦਾਂ ਦੀ ਕਿਸੇ ਨੇ ਕੋਈ ਪਿਕਚਰ ਪਾਈ ਹੋਵੇ ਕਿ ਕਿਸੇ ਪਿੰਡ ਦੇ ਥੜੇ ਤੇ 4 ਬੰਦੇ ਬੈਠ ਕੇ ਭਾਈ ਇੱਥੇ ਇਤਿਹਾਸ ਪੜ੍ਹ ਰਹੇ ਸੀ। ਜੇ 10 ਬੰਦੇ ਬੈਠ ਕੇ ਰਾਜਨੀਤੀ ਦੀਆਂ ਗੱਲਾਂ ਕਰ ਸਕਦੇ ਆ, 5 ਬੰਦੇ ਬੈਠ ਕੇ ਚੁਗਲੀਆਂ ਇੱਕ ਦੂਜੇ ਦੀਆਂ ਕੀਤੀਆਂ ਜਾ ਸਕਦੀਆਂ, ਤੇ ਆਪਣੀ ਕੌਮ ਦਾ ਇਤਿਹਾਸ ਕਿਉਂ ਨਹੀਂ ਪੜ੍ਹਿਆ ਜਾ ਸਕਦਾ ਜੀ? ਹੈ ਸਾਡੇ ਦਿਮਾਗ 'ਚ ਇਹੋ ਜਿਹਾ ਕਿਹਾ? ਆ ਜਿਹੜੀਆਂ ਜੰਗਾਂ ਲੜਦੇ ਫਿਰਦੇ ਆ ਇਹਦੇ ਪਿੱਛੇ ਵਜ੍ਹਾ ਹੀ ਸਭ ਤੋਂ ਵੱਡੀ ਹੈ ਕਿ ਅਸੀਂ ਮਨਫੀ ਹੋ ਗਏ। ਅੱਜ ਤਾਂ ਪੁੱਤਰਾਂ ਧੀਆਂ ਦੇ ਵਿਆਹ ਤੇ ਚੁਟਕੀਆਂ ਵੱਜ ਰਹੀਆਂ ਨੇ, ਲੱਚਰ ਗੀਤ ਗਾਏ ਜਾ ਰਹੇ ਨੇ, ਸੁਣ ਤਾਂ ਸਭ ਕੁਝ ਹੀ ਭੁੱਲ ਗਏ, ਸਭ ਕੁਝ ਅਸੀਂ ਆਪਣੇ ਮਨਾਂ ਵਿੱਚੋਂ ਮਨਫੀ ਕਰਕੇ ਬੈਠ ਗਏ ਵੀ ਕਿਹੜੀ ਕੌਮ ਦੇ ਅਸੀਂ ਵਾਰਸ ਹਾਂ, ਕਿੱਡਾ ਵੱਡਾ, ਮਾਫ ਕਰਨਾ, ਬਹੁਤਿਆਂ ਤੇ ਪਤਾ ਤੁਸੀਂ ਨਾਂ ਲੈ ਦੋਗੇ ਫੇਰ ਭਾਵੇਂ ਪਤਾ ਹੋਵੇ ਕਿ ਅੱਜ ਦੇ ਦਿਨ ਭਾਈ ਬੇਅੰਤ ਸਿੰਘ ਜੀ ਨੇ ਸ਼ਹਾਦਤ ਦਾ ਜਾਮ ਪੀਤਾ ਸੀ, ਕਿਉਂਕਿ ਭਾਈ ਸਤਵੰਤ ਸਿੰਘ ਉਸ ਥਾਂ ਤੇ ਮੌਕੇ ਤੇ ਨਹੀਂ ਸੀ ਸ਼ਹਾਦਤ ਜਾਮ ਪੀਤਾ, ਉਹ ਬਾਅਦ ਵਿੱਚ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਸੀ, ਜਿਹਨਾਂ ਨੇ ਹਿਸਟਰੀ ਪੜ੍ਹੀ ਹੋਏਗੀ ਪਤਾ ਹੋਏਗਾ ਉਹਨਾਂ ਨੂੰ। ਭਾਈ ਬੇਅੰਤ ਸਿੰਘ ਜੀ ਉੱਥੇ ਮੌਕੇ ਤੇ ਹੀ ਸ਼ਹਾਦਤ ਦਾ ਜਾਮ ਪੀ ਗਏ ਸੀ। ਤੋ ਗੱਲ ਫਿਰ ਉੱਥੇ ਗੱਲ ਵਿਚਾਰ ਜੰਗ ਹੈ ਵਿਚਾਰਧਾਰਾ ਦੀ, ਪਰ ਜਿਹੜੀ ਵਿਚਾਰਧਾਰਾ ਕਰਕੇ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤੇ, ਅਸੀਂ ਉਸੇ ਖਾਰੇ ਸਾਗਰ 'ਚ ਫਿਰ ਡਿੱਗ ਪਏ। ਘਰ ਦਾ ਨੀਂਹ ਪੱਥਰ ਰੱਖਣਾ ਹੋਵੇ ਤਾਂ ਵਿਪਰਵਾਦ, ਪੁੱਤਰ ਧੀ ਦਾ ਆਨੰਦ ਕਰਜਾ ਕਰਨਾ ਹੋਵੇ ਤਾਂ ਵਿਪਰਵਾਦ, ਦੱਸੋ ਅਸੀਂ ਮੁਕਤ ਹੈਗੇ? ਬਾਣੀ 'ਚ ਲਿਖਿਆ ਪੰਡਿਤ ਮੁੱਲਾਂ ਛੱਡੇ ਗਏ, ਪੰਡਿਤ ਤੇ ਮੁੱਲਾਂ ਦੋਵੇਂ ਛੱਡ ਦਿੱਤੇ ਨੇ, ਨਾ ਸਾਡਾ ਪੰਡਿਤ ਤੋਂ ਬਿਨਾਂ ਗੁਜ਼ਾਰਾ, ਨਾ ਸਾਡਾ ਮੁੱਲਾਂ ਤੋਂ ਬਿਨਾਂ ਗੁਜ਼ਾਰਾ ਹੈਗਾ।
ਕਿਸੇ ਪਿੰਡ ਦੇ ਅੱਡੇ ਚ ਜੋਤਸ਼ੀ ਦੁਕਾਨ ਪਾ ਕੇ ਬੈਠਾ ਹੈ ਤੇ ਪਿੰਡ ਸਾਰਾ ਸਰਦਾਰਾਂ ਦਾ ਹੈ, ਇਹਦਾ ਮਤਲਬ ਪਿੰਡ ਚ ਕੋਈ ਨਾ ਕੋਈ ਹੱਥ ਰਖਾਉਂਦਾ ਤਾਂ ਹੀ ਦੁਕਾਨ ਪਾ ਕੇ ਬੈਠਾ। ਅਗਲਾ ਕਰਿਆਨੇ ਦੀ ਦੁਕਾਨ ਤੇ ਮੰਨਿਆ ਵੀ ਇੱਥੇ ਕੋਈ ਸੌਦਾ ਲੈਣ ਆਉਂਦਾ ਹੋਏਗਾ, ਹਾਰਡਵੇਅਰ ਦੀ ਦੁਕਾਨ ਤੋਂ ਮੰਨਿਆ ਕੋਈ ਲੋਹਾ ਲੈਣ ਆਉਂਦਾ ਹੋਏਗਾ, ਕੋਈ ਸਰੀਆ ਸੀਮਿੰਟ ਵੇਚਦਾ ਹੋਊਗਾ। ਇੱਕ ਪਿੰਡ ਦੀ ਚੌਂਕ ਦੇ ਵਿੱਚ ਜੇ ਕੋਈ ਜੋਤਸ਼ੀ ਪਾਂਧਾ ਦੁਕਾਨ ਪਾ ਕੇ ਬੈਠਾ ਹੈ, ਇਹਦਾ ਮਤਲਬ ਪਿੰਡ ਚ ਮਾਨਸਿਕ ਰੋਗੀ ਰਹਿੰਦੇ ਨੇ ਜਿਨ੍ਹਾਂ ਦੇ ਦਿਮਾਗ ਦੇ ਇਲਾਜ ਕਰਾਉਣ ਦੀ ਲੋੜ ਹੈ। ਤੁਸੀਂ ਵੇਖ ਲਓ ਪਿੰਡਾਂ ਵਿੱਚ ਵੀ ਦੁਕਾਨਾਂ ਖੁੱਲੀਆਂ ਹੋਈਆਂ ਨੇ, ਚਲੋ ਸ਼ਹਿਰ ਚ ਖੁੱਲੀ ਹੋਏਗੀ, ਆਪਾਂ ਕਹਾਂਗੇ ਜੀ ਇੱਥੇ ਅੱਧੀ ਆਬਾਦੀ ਹਿੰਦੂ ਪਰਿਵਾਰਾਂ ਦੀ, ਕਈਆਂ ਪਿੰਡਾਂ ਵਿੱਚ ਸਾਰੇ ਦੇ ਸਾਰੇ ਸਿੱਖ। ਅਸੀਂ ਗੱਡੀ ਲੈਣ ਜਾਣੀ ਹੋਵੇ ਤਾਂ ਪੇਪਰ ਨੂੰ ਪੁੱਛਦੇ ਹਾਂ, ਘਰ ਬਣਾਉਣਾ ਹੋਵੇ ਤਾਂ ਪੇਪਰ ਨੂੰ ਪੁੱਛਦੇ ਹਾਂ, ਪੁੱਤਰ ਧੀ ਦਾ ਜਨਮ ਹੋਵੇ ਤਾਂ ਪੇਪਰ ਨੂੰ ਪੁੱਛਦੇ ਹਾਂ, ਉਹਦਾ ਕਦੇ ਜਵਲਾ ਨਿਸ਼ਾਨ ਸਾਹਿਬ, ਨਿਸ਼ਾਨ ਸਾਹਿਬ ਦਾ ਚੋਲਾ ਜਦੋਂ ਬਦਲਿਆ ਜਾਂਦਾ ਕਿੱਦਾਂ ਮੱਥਾ ਟੇਕਦੇ, ਕਾਹਦੇ ਨਿਸ਼ਾਨ ਸਾਹਿਬ ਸਾਡੇ ਉੱਚੇ ਲੱਗੇ ਰਹਿ ਗਏ ਜੇ ਸਾਨੂੰ ਅਕਲੀ ਗੁਰੂ ਕੋਲੋਂ ਨਾ ਆਈ। ਨਿਸ਼ਾਨ ਸਾਹਿਬ ਉੱਚੇ ਲੱਗੇ ਕਿਸ ਅਰਥ ਰਹਿ ਗਏ, ਜੇ ਅਸੀਂ ਆਪਣੇ ਗੁਰੂ ਦੇ ਕੋਲੋਂ ਅਕਲ ਬੋਧੀ ਨਾ ਸਿੱਖ ਸਕੇ ਵੀ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਸਿਧਾਂਤ ਕੀ ਦਿੱਤਾ ਸੀ, ਕਿਉਂਕਿ ਅਸੀਂ ਸਾਰਾ ਕੁਝ ਮਨਫੀ ਕਰਕੇ ਬੈਠ ਗਏ। ਹੁਣ ਧੰਨ ਗੁਰੂ ਰਾਮਦਾਸ ਪਿਤਾ ਮਹਾਰਾਜ, ਹੁਣ ਕਿਸੇ ਨੂੰ ਪੁੱਛ ਕੇ ਵੇਖ ਲਓ ਗੁਰੂ ਰਾਮਦਾਸ ਪਿਤਾ ਮਹਾਰਾਜ ਦੇ ਉਹਨਾਂ ਨੇ ਸਾਡੇ ਲਈ ਪੂਰਨੇ ਕਿਹੜੇ ਪਾਏ ਸੀ, ਉਹਨਾਂ ਨੇ ਸਾਡੇ ਲਈ ਪਰਉਪਕਾਰ ਕਿਹੜਾ ਕੀਤਾ ਸੀ। ਕਈ ਕਈ ਸਾਲਾਂ ਦੇ ਪੁਰਬ ਮਨਾਉਣ ਤੋਂ ਬਾਅਦ ਵੀ ਅਸੀਂ ਉੱਥੇ ਦੀ ਉੱਥੇ ਖਲੋਤੇ। ਧੰਨ ਗੁਰੂ ਰਾਮਦਾਸ ਪਿਤਾ ਮਹਾਰਾਜ ਦਾ ਪ੍ਰਕਾਸ਼ 1534 ਈਸਵੀ ਦਾ, ਚੂਨਾ ਮੰਡੀ ਲਾਹੌਰ, ਕਿੰਨਾ ਜੀ 1534 ਈਸਵੀ ਦਾ। ਜਦੋਂ ਉਹਨਾਂ ਨੂੰ ਗੁਰਿਆਈ ਮਿਲਦੀ ਹੈ, ਪਹਿਲਾ ਨਾਮ ਸੀ ਉਹਨਾਂ ਦਾ ਭਾਈ ਜੇਠਾ, ਜਦੋਂ ਉਹਨਾਂ ਨੂੰ ਗੁਰਿਆਈ ਦੀ ਜ਼ਿੰਮੇਵਾਰੀ ਮਿਲਦੀ ਹੈ ਉਦੋਂ ਉਹਨਾਂ ਦੀ ਉਮਰ 40 ਸਾਲ ਦੀ ਹੈ। 34 ਵਿੱਚ 40 ਜੋੜ ਦਿਓ ਕਿੰਨੇ ਬਣ ਜਾਂਦੇ ਨੇ 74। 1574 ਈਸਵੀ ਚ ਧੰਨ ਗੁਰੂ ਰਾਮਦਾਸ ਪਿਤਾ ਮਹਾਰਾਜ ਜੀ ਨੂੰ ਗੁਰਿਆਈ ਦੀ ਜ਼ਿੰਮੇਵਾਰੀ ਮਿਲਦੀ ਹੈ, ਕਿੰਨੇ ਜੀ 1500, ਸਾਰੇ ਬੋਲੋ 74 ਈਸਵੀ ਚ। 1570 ਈਸਵੀ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਦਾ ਨੀਂਹ ਪੱਥਰ ਰੱਖਿਆ ਜਾਂਦਾ, ਕਿੰਨੇ ਜੀ 1570 ਈਸਵੀ ਚ ਕੌਣ ਰੱਖਦਾ ਨੀਂਹ ਪੱਥਰ? ਸਤਿਕਾਰਯੋਗ ਬਾਬਾ ਬੁੱਢਾ ਜੀ, ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰ ਰਿਹਾ ਮੈਂ, ਦਰਬਾਰ ਸਾਹਿਬ ਦੀ ਨਹੀਂ, ਅੰਮ੍ਰਿਤਸਰ ਸ਼ਹਿਰ ਦੀ। ਅੰਮ੍ਰਿਤਸਰ ਸ਼ਹਿਰ ਦਾ ਨੀਂਹ ਪੱਥਰ ਭਾਈ ਜੇਠਾ ਜੀ ਤੇ ਬਾਬਾ ਬੁੱਢਾ ਜੀ ਨੇ ਰੱਖਿਆ ਸੀ, ਉਸ ਵਕਤ ਗੁਰੂ ਸਨ ਗੁਰੂ ਅਮਰਦਾਸ ਜੀ। ਹੁਣ ਇਹ ਗੱਲਾਂ ਬਹੁਤ ਵੱਡੀਆਂ ਨਹੀਂ ਹੈਗੀਆਂ, ਇਹ ਤਾਂ ਜੇ ਅਸੀਂ ਪੜ੍ਹਦੇ ਹੋਈਏ ਤੇ ਅਸੀਂ ਥੜਿਆਂ ਤੇ ਬੈਠ ਕੇ ਅਸੀਂ ਚਰਚਾ ਵੀ ਕਰ ਸਕਦੇ ਹਾਂ, ਪਰ ਸਾਨੂੰ ਬੈਠੋ ਏਦਾਂ ਥੜਿਆਂ ਤੇ ਬੈਠੇ ਆਹ ਗੱਲਾਂ ਕਰੀ ਜਾਣਗੀਆਂ, ਅਸੀਂ ਤਾਂ ਮਾਫ ਕਰਨਾ, ਅਸੀਂ ਤੇ ਨਾ ਆਪਣੀ ਕੌਮ ਦੀ ਹਿਸਟਰੀ ਪੜ੍ਹ ਸਕੇ ਹਾਂ ਤੇ ਨਾ ਅਸੀਂ ਗੁਰਬਾਣੀ ਪੜ੍ਹ ਸਕੇ। ਪੁੱਛ ਕੇ ਵੇਖ ਲਓ ਜਪਜੀ ਸਾਹਿਬ ਦਾ ਪਾਠ, ਜੇ ਕੋਈ ਸਵੇਰੇ ਕਰਦਾ ਵੀ ਹੋਏਗਾ ਪਹਿਲੀ ਪੌੜੀ ਦੇ ਅਰਥ ਪੁੱਛ ਕੇ ਵੇਖ ਲਓ ਵੀ ਇਹਦੇ ਮੀਨਿੰਗ ਕੀ ਨੇ। ਨਗਰ ਕੀਰਤਨ ਕੱਢ ਰਹੇ ਹਾਂ ਪ੍ਰਭਾਤ, ਅਸੀਂ ਬੈਠੇ ਸੋਚ ਰਹੇ ਸੀ ਵੀ ਅਸੀਂ ਹੋਰ ਕੰਮਾਂ 'ਚ ਉਲਝ ਗਏ, ਅਸੀਂ ਗੁਰੂ ਗ੍ਰੰਥ ਦੇ ਸਰੂਪ ਨੂੰ ਲੈ ਕੇ ਪਿੰਡ 'ਚ ਘੁਮਾ ਰਹੇ ਹਾਂ, ਨਗਰ ਕੀਰਤਨ ਕੱਢ ਰਹੇ ਹਾਂ, ਪਰ ਬੈਠ ਕੇ ਪੜ੍ਹਦੇ ਨਹੀਂ ਵੀ ਇਹਦੇ ਵਿੱਚ ਲਿਖਿਆ ਕੀ। ਮਾਲਾ ਚੱਕ ਕੇ ਪੜ੍ਹ ਕੇ ਵੇਖੋ ਇਹਦੇ ਵਿੱਚ ਕਿੰਨੀਆਂ ਪਿਆਰੀਆਂ ਵਿਚਾਰਾਂ ਲਿਖੀਆਂ ਹੋਈਆਂ ਨੇ, ਕਿੰਨਾ ਪਿਆਰਾ ਵਿਚਾਰ ਦਿੱਤਾ ਹੋਇਆ, ਕਿੰਨੀਆਂ ਪਿਆਰੀਆਂ ਸਿਧਾਂਤ ਸਾਨੂੰ ਗੁਰਬਾਣੀ ਨੇ ਬਖਸ਼ਿਸ਼ ਕੀਤਾ ਹੋਇਆ। ਇਹੋ ਵਜ੍ਹਾ ਅੱਜ ਡੇਰਾਵਾਦ ਫੈਲਣ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਆਪ ਸਿੱਖ ਨੇ ਗੁਰਬਾਣੀ ਪੜ੍ਹ ਕੇ ਵਿਚਾਰ ਕੇ ਨਹੀਂ ਵੇਖੀ, ਰਮਾਲੇ ਚੜ੍ਹਾ ਦਿੰਦੇ ਮਹਿੰਗੇ ਤੋਂ ਮਹਿੰਗੇ, ਜੇ ਗੁਆਂਢੀਆਂ ਨੇ 500 ਦਾ ਚੜ੍ਹਾਇਆ ਸੀ 1000 ਦਾ ਚੜ੍ਹਾਵਾਂਗੇ, ਗੁਆਂਢੀਆਂ ਨੇ 1000 ਦਾ ਚੜ੍ਹਾਇਆ ਸੀ 2000 ਦਾ ਚੜ੍ਹਾਵਾਂਗੇ, ਉਹਨਾਂ 4000 ਦਾ ਚੜ੍ਹਾਇਆ ਸੀ 5000 ਦਾ ਚੜ੍ਹਾਵਾਂਗੇ, ਜੇ ਉਹਨਾਂ ਲੰਗਰ ਕੱਲੀ ਦਾਲ ਬਣਾਈ ਅਸੀਂ ਮਟਰ ਪਨੀਰ ਵੀ ਬਣਾਵਾਂਗੇ, ਜੇ ਉਹਨਾਂ ਨੇ ਆਹ ਕੰਮ ਕੀਤਾ ਸੀ ਉਹ ਤੋਂ ਅੱਗੇ ਕਰਕੇ ਵਿਖਾਵਾਂਗੇ, ਤੇ ਗੁਰਬਾਣੀ ਵਾਲੇ ਬੰਨੇ ਕਿਉਂ ਨਹੀਂ ਤੁਰਦੇ ਸੀ? ਇੱਧਰ ਅਸੀਂ ਮਨਫੀ ਹੋ ਗਏ, ਇਹੋ ਵਜ੍ਹਾ ਸੀ ਕਿ ਅੱਜ ਅਸੀਂ ਗੁਰਬਾਣੀ ਦੀ ਵਿਚਾਰ ਛੱਡ ਕੇ ਬੈਠ ਗਏ। ਅੱਜ ਮਾਰਿਓ ਕਿੰਨੀਆਂ ਮਾਵਾਂ ਆਪਣੇ ਘਰਾਂ 'ਚ ਬੈਠ ਕੇ ਬੱਚਿਆਂ ਨਾਲ ਬਾਣੀ ਪੜ੍ਹਦੀਆਂ, ਸਾਡੇ ਤੇ ਪਰਿਵਾਰਾਂ 'ਚ ਫਤਿਹ ਬੁਲਾਉਣ ਦੀ ਆਦਤ ਭੁੱਲ ਗਈ ਹੈ, ਕਦੀ ਬੱਚਿਆਂ ਨੂੰ ਨਮਸਕਾਰ ਕਰਦੇ ਵੇਖੋ ਇੱਦਾਂ ਟੇਕਦੇ ਮਥਾ ਇੱਦਾਂ, ਉਹ ਕ੍ਰਿਸਚਨਾਂ ਦਾ ਪੂਰਾ ਪ੍ਰਭਾਵ ਆਪਣੇ ਦਿਮਾਗ 'ਤੇ ਪਾ ਕੇ ਬੈਠੇ ਨੇ। ਚਲੋ ਜਿਹੜੇ ਬਾਹਰਲੀਆਂ ਕੰਟਰੀਆਂ 'ਚ ਗਏ ਸੀ ਉਹਨਾਂ ਦੇ ਪ੍ਰਭਾਵ 'ਤੇ ਪੈਣਾ ਸੁਭਾਵਿਕ ਸੀ। ਸਰਦਾਰ ਕੁਲਵੀਰ ਸਿੰਘ ਕੌੜੇ ਦੀ ਪੁਸਤਕ ਹੈ ਤੇ ਸਿੱਖ ਵੀ ਨਿਗਲਿਆ ਗਿਆ, ਕਿਤਾਬ ਦਾ ਨਾਂ ਹੈ ਤੇ ਸਿੱਖ ਵੀ ਨਿਗਲਿਆ ਗਿਆ, ਨਿਗਲਿਆ ਗਿਆ ਸਮਝਦੇ ਹੋ? ਉਹਨਾਂ ਨੇ ਇੱਕ ਅਜਗਰ ਦੀ ਫੋਟੋ ਬਣਾਈ ਹੈ ਸੱਪ ਦੀ ਤੇ ਉਹਦੇ ਵਿੱਚ ਸਿੱਖ ਨੂੰ ਅੱਧਾ ਵੜਿਆ ਵਿਖਾਇਆ ਹੈ, ਗਾਤਰਾ ਗਲ 'ਚ ਪਾਇਆ ਉਹਨੇ ਤੇ ਅੱਧਾ ਸਿੱਖ ਅਜਗਰ ਦੇ ਮੂੰਹ 'ਚ ਪਾਇਆ ਉਹਨੇ, ਉਹਦਾ ਸਿੱਖ ਵੀ ਤੇ ਸਿੱਖ ਵੀ ਨਿਗਲਿਆ ਗਿਆ, ਸਿੱਖ ਵੀ ਖਾਧਾ ਗਿਆ। ਉਸ ਕਿਤਾਬ ਦਾ ਬਾਹਰਲੀ ਤਸਵੀਰ ਇੱਦਾਂ ਦੀ ਬਣਾਈ ਹੈ। ਹੁਣ ਤੁਸੀਂ ਉਹ ਕਿਤਾਬ ਲੈ ਕੇ ਪੜ੍ਹ ਕੇ ਵੇਖੋ, ਉਹਦੇ 'ਚ ਉਹਨਾਂ ਨੇ ਸਵਾਲ ਕੀਤੇ ਆ, ਕਹਿੰਦਾ ਵੀ ਮੈਂ ਕਈਆਂ ਨੂੰ ਪੁੱਛਿਆ ਵੀ ਹੋ ਸਕਦਾ ਸਿੱਖ ਬਚੇ ਹੋਣ,
उन्हें कहा दो कौमां कुछ हद तक बचियां ने विपर तों, बाकी लगभग सारियां कौमां उन्हें खा लिया। बुद्धिज्म खा लिया, महात्मा बुद्ध सारी जिंदगी मूर्ति पूजा दे उल्टी जंग लड़दा रहा। महात्मा बुद्ध दी अखां मीटण दी देर सी, सब तो वध बुत उहदे बणाए गए ने, बुद्ध भी खा लिया। हुण तुसीं वेखो भावें जैनियां दी गल कर लो, भावें बुद्धिज्म की गल कर लो, सिखां की गल कर लो, सिख भी खा लिया। जिहड़ा सिख शब्द का पुजारी सी, अज सिखां दे घरां 'च तुहानूं मनोकल्पित फोटोआं मिल जाणगीआं। अज गुरबाणी की पोथी सिख दे घरों मिले जां ना मिले, पर मनोकल्पित तुहानूं तस्वीरां मिल जाणगीआं। जिहड़ियां तस्वीरां साडियां गुरु नहीं सी, जिहड़ियां तस्वीरां साडा गुरु, साडा गुरु गुरमुरत गुर शब्द है। जे किसी ने गुरु नानक साहब नूं वेखणा ते गुरु ग्रंथ साहब चों वेखे, जे किसी ने गुरु पंजवें पातशाह दे दर्शन कर ले ते गुरु ग्रंथ साहब चों वेखे। जदों सिख बाणी पढ़दा ते अपने गुरु दे दर्शन करदा। सानू मूर्ति पूजा दे लिया के उत्ते खड़ा कर दिता गया। मूर्ति भावें पत्थर की बनी होवे, भावें पेपर की बनी होवे, मूर्ति दे प्यारे ओह मूर्ति हुंदी है। जिहड़ी बाणी कहिंदी बुत पूज पूज हिंदू मूए, पढ़ो सारे बुत पूज पूज, बुत पूजन का अर्थ की जिन्हों बंदा पूजता उहदे वर्गा हो जाता, जिहदी पूजा करदा उहदा असर उहदे ते पैंदा वा। इत्थे लोग पत्थर पूज पूज के पत्थर बन गए, पत्थर ही बन गया, असली कोई नहीं। बुत पूज पूज हिंदू मूए, तुर्क मूए सर नाई, ओए ले यारे ओए ले गाडे, तेरी गत दोऊ ना पाई मन रे। संसार अंध गहेरा, चाहुंदे सो पसरयो है जम जीवरा। हुण कौन जानदा सी वी जिहड़े जे ओह बुत पूज पूज के खत्म हो गए, असीं वी ते बुत ही पूज रहे हां। कुछ पेपर दे पूज रहे हां, कुछ तुरदे फिरदे पूजी जांदे हां, पूजदे ते बुत ही हां। अज तां गुरबाणी विचों निकल गई, गुरबाणी दी विचार साडे जीवन चों मनफी हो गई ना। असीं अपने घरां च बाणी पढ़नी विचारनी सब कुछ छड्ड के बैठ के कोई टावां कर रहा है, जिथे शामां नूं बच्चे रल के सोदर दा पाठ करदे आ, किते सवेरे थोड़ी बहुती बाणी पढ़ ली जावे। सिख दे घर तां निरंतर सहज पाठ जारी चाहीदा, हर वक्त एक पाठ दा समाप्ति हो जाए, दूजे दी शुरुआत हो जाए, परिवार दा रल के कोई एक अंक पढ़े, कोई दो पढ़े। साडे घर च अखंड पाठ नहीं सी, साडे सहज पाठ सी। जो मछली बिन पाणी है क्यों, साडे पाठ कदों हुंदा भला? पुत दा विआह होगा तां अखंड पाठ, घर नवां बनाया तां अखंड पाठ, कोई चढ़ाई कर गया तां अखंड पाठ। सिख दे घर तां रोज सहज रोज बाणी पढ़नी चाहीदी है, सहज पाठ रोज चाहीदा है। रोटी रोज खाने आ ना, ओह बोलो प्यारे ओ, प्रशादा रोज छकदे आ ना, प्रशादा तां तीन वार छकदे आ, दो वार छकदे आ, जे तीन वार नहीं दो वार तां छकदे छकदे आ। ते गर्मियां च इशनान दो वार करदे आ, सर्दियां च हो सकदा एक वार ना सर जांदा होवे। कपड़े भी धोते पाउणे आ, इशनान भी रोज करदे आ, खाना भी रोज खाने आ। ते जदों बाणी दी गल आउंदी है उदों साल बाद अखंड पाठ कराईदा जी, साडे परिवार दी शरधा। रोटी भी साल बाद खाओ भला, ओ बोलो भाई तुसीं जाण लग्या प्रबंधकां नूं कह के जाणा वी इह बंदा दुबारा नहीं आउणा चाहीदा साडे पिंड। इह मैं हर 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 जगह कह के जाणा, क्योंकि स्पष्ट गल है असी ते असी साडा नुकसान ही सब तो वड्डा इत्थे होया। हुण तुसीं वेख लो असी इधर पंडाल च बैठे हैं, जवाक बाहर किदां पटाके चला रहे, इह तो पता लगता है। सियाणे आंदे पुराणियां मावां आंदियां हुंदियां सी, न्याणा नहाता धोता होवे उह तो मां बाप का पता लग जांदा, नली वगदी होवे पता लग जांदा वी मां नूं अकल कोई नहीं। न्याणियां तो मां बाप का पता ला लैंदे सी अगले, ते सियाणे पता करदे सी कहना पुत पहला बच्चे नूं तैयार करो, तां ही कहिंदा तूं नूं जी करूं। ईमानदारी नाल सोचियो जदों बच्चा सोहणा लगदा हुंदा ना, उदों गली च जांदे दा वी दिल करदा बुलाउण नूं, ते मां ने 5000 दा सूट पाया होवे, बच्चे दी नली वगदी होवे, नासां लिबड़ियां होण, ईमानदारी नाल जवाब दिओ घर जांदा वी दिल नहीं करना उहदे कोल जाण नूं। जिवें पुराणी कहावत सी वी झोंडे दा झोने वाला पिंड कित्थों देख पैंदा, उच्ची बोलो जी, पराली का ढेर लगा हुआ कहिंदे झोना। पुराने समय रिश्ते करन जांदे सी, मझां हवेली वधिया हुंदियां सी, किले गिण आउंदे सी, लागी किले गिण आउंदा कहिंदा 15 किले, दो चार झोटियां होणगियां, मझां 10 ते हैगियां ही आ, तगड़ा परिवार आ, लड़की का रिश्ता कर दो। मझ नहीं उहने कोई बधी वेखी, किले गिण आउंदा सी। इह वी जमाना रहा साडे समाज, किलियां तों अगले अंदाजे ला लैंदे सी।
ਇਦਾਂ ਹੀ ਬੱਚਿਆਂ ਤੋਂ ਜਦੋਂ ਸਾਡੇ ਬੱਚੇ ਬੱਚੇ ਕਿੱਥੇ ਬਹਿਣਗੇ ਜਦੋਂ ਉਹਨਾਂ ਮਾਂ ਨੂੰ ਨੀ ਕਦੀ ਬੈਠੇ ਵੇਖਿਆ ਕਦੀ ਪਿਤਾ ਨੂੰ ਨੀ ਬੈਠੇ ਵੇਖਿਆ ਕਦੀ ਦਾਦੇ ਦਾਦੀ ਨੂੰ ਨੀ ਬੈਠੇ ਵੇਖਿਆ ਉਹ ਤਾਂ ਦਾਦੇ ਨੂੰ ਬੁਲਬਲੀਆਂ ਮਾਰਦੇ ਪੈਲਸਾਂ 'ਚ ਵਹਿੰਦੇ ਆ ਪਿਓ ਨੂੰ ਤੇ ਸ਼ਰਾਬ ਦਾ ਪੈਗ ਲੈ ਕੇ ਨੱਚਦੇ ਵਹਿੰਦੇ ਉਹਨਾਂ ਕਿੱਥੋਂ ਗੁਰਮਤ ਪੜ੍ਹਨੀ ਹੈ ਦਾਦੋ ਭਾਈ ਮੁੜ ਕੇ ਅਸੀਂ ਰੋਣਾ ਹਾਏ ਨੁਕਸਾਨ ਹੋ ਗਿਆ ਹਾਏ ਮਰ ਗਿਆ ਜੀ ਹਾਏ ਲੁੱਟੇ ਗਏ ਜੀ ਅਸੀਂ ਰਾਹ ਗਲਤ ਫੜ ਲਿਆ ਅਸੀਂ ਰਸਤੇ ਗਲਤ ਪੈ ਗਏ ਰਸਤੇ ਗਲਤ ਪੈ ਗਏ ਆ ਤੇ ਨੁਕਸਾਨ ਹੋਣਾ ਹੋਣਾ ਇੱਕ ਗੱਲ ਦਾ ਖਿਆਲ ਰੱਖਿਓ ਪਿਆਰੇ ਉਹ ਜਿਹੜਾ ਰਸਤਾ ਸੌਖਾ ਹੁੰਦਾ ਨਾ ਜਿਹੜਾ ਰਸਤਾ ਸੌਖਾ ਹੁੰਦਾ ਉਧਰ ਲੋਕ ਤੁਰਦੇ ਬਹੁਤ ਆ ਜਿਹੜਾ ਰਸਤਾ ਥੋੜਾ ਜਿਹਾ ਹੁੰਦਾ ਸਹੀ ਆ ਪਰ ਔਖਾ ਲੱਗਦਾ ਜਿਵੇਂ ਭਗਤ ਕਬੀਰ ਜੀ ਨੇ ਆਖਿਆ ਕਬੀਰ ਜੇ ਮਾਰਗ ਪੰਡਿਤ ਗਏ ਪਾਛੇ ਪਰੀ ਵਹੀਰ ਜਿੱਧਰ ਪੰਡਿਤ ਗਏ ਉਧਰ ਵਹੀਰਾਂ ਤੁਰ ਪਈਆਂ ਇੱਕ ਆਵ ਘੱਟ ਘੱਟ ਹੀ ਰਾਮ ਕੀਤੇ ਚੜ ਰਹੇ ਹੋ ਉੱਚੀ ਬੋਲੋ ਕਬੀਰ ਵੀ ਜਿਹੜੀ ਘਾਟੀ ਹੁਣ ਤੁਸੀਂ ਦੇਖੋ ਜਦੋਂ ਗੱਡੀ ਚੜ੍ਹਦੀ ਹੈ ਨਾ ਜਦੋਂ ਗੱਡੀ ਪਹਾੜ ਚੜ੍ਹਦੀ ਹੈ ਉਹਦਾ ਜ਼ੋਰ ਬਹੁਤ ਲੱਗਦਾ ਹੈ ਕਿਉਂ ਜ਼ੋਰ ਲੱਗਦਾ ਹੈ ਕਿਉਂਕਿ ਉਹਨੇ ਵੇਟ ਲੱਦੇ ਹੈ ਭਾਰ ਲੱਦੇ ਹੈ ਅੱਗੇ ਪਹਾੜ ਹੈ ਜਦੋਂ ਵੱਡੇ ਵੱਡੇ ਪਹਾੜ ਉੱਚੀਆਂ ਥਾਵਾਂ ਤੇ ਗੱਡੀਆਂ ਜਾਂਦੀਆਂ ਨੇ ਉਹਨੂੰ ਚੜ੍ਹਾਉਣ ਵਾਸਤੇ ਅਗਲੇ ਨਾਲ ਜਿਹੜਾ ਹੈਲਪਰ ਹੁੰਦਾ ਨਾਲ ਕਨੈਕਟਰ ਹੁੰਦਾ ਹੈ ਕਲਿੰਡਰ ਹੁੰਦਾ ਹੈ ਉਹਨੇ ਨਾਲ ਹੱਥ ਵਿੱਚ ਕੋਈ ਨਾ ਕੋਈ ਲੱਕੜ ਫੜੀ ਹੁੰਦੀ ਹੈ ਪੱਥਰ ਫੜਿਆ ਹੁੰਦਾ ਵੀ ਇਹਨੂੰ ਹੌਲੀ ਹੌਲੀ ਜ਼ੋਰ ਲਾ ਲਾ ਕੇ ਉਹਨੇ ਗੱਡੀ ਨੇ ਪਹਾੜ ਚੜ੍ਹਨਾ ਉੱਚੇ ਥਾਂ ਤੇ ਜਾਣਾ ਉਹਨੇ ਰਸਤਾ ਬੜਾ ਟੇਢਾ ਮੇਢਾ ਰਸਤਾ ਔਖਾ ਹੈ ਨੁਕਸਾਨ ਵੀ ਹੋ ਜਾਂਦਾ ਗੱਡੀਆਂ ਦਾ ਕਈ ਵਾਰੀ ਹੁਣ ਤੁਸੀਂ ਪਾਣੀ ਨੂੰ ਜ਼ਮੀਨ ਤੋਂ ਤੀਜੀ ਮੰਜ਼ਿਲ ਤੇ ਲੈ ਕੇ ਜਾਣਾ ਮੋਟਰਾਂ ਦਾ ਜ਼ੋਰ ਲੱਗਦਾ ਹੈ ਪਰ ਤੁਸੀਂ ਤੀਜੀ ਮੰਜ਼ਿਲ ਤੋਂ ਪਾਣੀ ਥੱਲੇ ਲਿਆਉਣਾ ਵੇ ਮੋਟਰ ਲਾਉਣ ਦੀ ਲੋੜ ਨਹੀਂ ਮੂੰਹ ਨਾਲ ਪਾਣੀ ਖਿੱਚ ਕੇ ਕਦੀ ਪੈ ਵੇ ਸੁੱਟ ਦਿਓ ਬਿਨਾਂ ਮੋਟਰ ਤੋਂ ਸਾਰਾ ਪਾਣੀ ਥੱਲੇ ਆ ਜਾਓ ਪਰ ਥੱਲੇ ਉਹ ਪਾਣੀ ਨਹੀਂ ਤਾਂ ਚੜ ਸਕਦਾ ਅੱਛਾ ਤੁਸੀਂ ਤੀਜੀ ਮੰਜ਼ਿਲ ਤੇ ਇੱਟਾਂ ਖਾਣੀਆਂ ਹੋਣ ਨਾ ਦਸ ਬੰਦੇ ਥੱਲੇ ਇੱਟਾਂ ਖਾਣ ਉੱਤੋਂ ਇਕੱਲਾ ਬੰਦਾ ਸੁੱਟੀ ਜਾਵੇ ਦਸਾਂ ਦਸ ਬੰਦੇ ਇੱਟਾਂ ਨਹੀਂ ਬਚਾ ਸਕਦੇ ਉੱਤੋਂ ਉਹਨੇ ਇਕੱਲੇ ਦੇ ਥੱਲੇ ਸੁੱਟੀ ਜਾਣੀ ਹਮੇਸ਼ਾ ਠਾਂ ਨੂੰ ਚੀਜ਼ ਸੁੱਟਣੀ ਸੌਖੀ ਹੈ ਤੇ ਤਾਂ ਨੂੰ ਖੜਨੀ ਉੱਚੀ ਬੋਲੋ ਏਦਾਂ ਹੀ ਇੱਜ਼ਤ ਬਣਾਉਣੀ ਔਖੀ ਹੈ ਇੱਜ਼ਤ ਗਵਾਉਣੀ ਸੌਖੀ ਹੈ ਰੁੱਖ ਪਾਲਣਾ ਕਿੰਨਾ ਔਖਾ ਹੈ ਦਰਖਤ ਪਾਲਣਾ ਕਿੰਨਾ ਔਖਾ ਕਿੱਦਾਂ ਪਾਣੀ ਦੇਈਦਾ ਕਿੱਦਾਂ ਜਾਂਗਲਾ ਬੰਨੇ ਲਾਈਦਾ ਉਹਨੂੰ ਖਵਾਉਣ ਨੂੰ ਕੀ ਹੈ ਕਿਸੇ ਪਸ਼ੂ ਨੇ ਉੱਤੋਂ ਬੁਰਕੀ ਮਾਰੀ ਤੇ ਰੁੱਖ ਦੀ ਕਰੂੰਬਲੀ ਖਾ ਜਾਣੀ ਉਹਨੇ ਆ ਸਰੀਰ ਹੀ ਆ ਮਾਵਾਂ ਜਾਣਦੀਆਂ ਜਦੋਂ ਬੱਚੇ ਨੂੰ ਪਾਲਦੀਆਂ ਵੱਡਾ ਕਰਦੀਆਂ ਤੱਤਿਆਂ ਠੰਡਿਆਂ ਥਾਵਾਂ ਤੇ ਕਿੱਦਾਂ ਗਿੱਲਿਆਂ ਥਾਵਾਂ ਤੇ ਪੈ ਕੇ ਬੱਚਿਆਂ ਨੂੰ ਪਾਲਦੀਆਂ ਜਿੰਨਾ ਸਮਾਂ ਇਹ ਸਰੀਰ ਨੂੰ ਵੱਡੇ ਕਰਨ ਤੇ ਲਾਇਆ ਖਤਮ ਕਰਨ ਨੂੰ ਵੀ ਇੰਨਾ ਹੀ ਟਾਈਮ ਲੱਗਦਾ ਖਤਮ ਕਰਨ ਤੇ ਇੱਕ ਜ਼ਹਿਰ ਦਾ ਨਿਕਾ ਜਾਂ ਤੁਪਕਾ ਚਾਹੀਦਾ ਹੁਣ ਦੁੱਧ ਪੈਦਾ ਕਰਨ ਲਈ ਕਿੰਨਾ ਸਮਾਂ ਲੱਗਦਾ ਕਿੱਦਾਂ ਪਰਾਲੀ ਇਕੱਠੀ ਕਰੀਦੀ ਹੈ ਕਿੱਦਾਂ ਤੂੜੀ ਇਕੱਠੀ ਕਰੀਦੀ ਹੈ ਕਿੱਦਾਂ ਸ਼ਟਾਲਾ ਬੀਜਦਾ ਹੈ ਕਿੱਦਾਂ ਪੱਠੇ ਵੱਢ ਕੇ ਲਿਆਈਦੇ ਹੈ ਮੱਝਾਂ ਖਾਂਦੀਆਂ ਨੇ ਕੁਤਰੀ ਦਾ ਫਿਰ ਜਾ ਕੇ ਦੁੱਧ ਪੈਦਾ ਹੁੰਦਾ ਤੇ ਉਸ ਦੁੱਧ ਨੂੰ ਖਰਾਬ ਕਰਨ ਨੂੰ ਵੀ ਉਨਾ ਹੀ ਟਾਈਮ ਲੱਗਣਾ ਉਹਦੇ ਵਿੱਚ ਤਾਂ ਮਾੜੀ ਜਿਹੀ ਕਾਂਜੀ ਪਾ ਦੇ ਦੁੱਧ ਖਰਾਬ ਹੋ ਜਾਣਾ ਉਹਨੂੰ ਖਰਾਬ ਕਰਨ ਨੂੰ ਵੀ ਉਨਾ ਟਾਈਮ ਲੱਗਣਾ ਖਰਾਬ ਕਰਨ ਨੂੰ ਇੰਨਾ ਟਾਈਮ ਥੋੜਾ ਲੱਗਣਾ ਅਸੀਂ ਰਸਤੇ ਗਲਤ ਪੈ ਗਏ ਸਾਡੇ ਦਿਮਾਗ 'ਚ ਕਿਸੇ ਨੇ ਗਲਤ ਸਾਡੇ ਦਿਮਾਗ 'ਚ ਪਤਾ ਕੀ ਪਤਾ ਸੁੱਖ ਪਤਾ ਕੱਚ ਹੈ ਬਸ ਨਸ਼ੇ ਪੀਓ ਖੁਸ਼ੀਆਂ ਮਨਾਓ ਇਹ ਸੁੱਖ ਨਾ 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 ਸਵਾਲ ਨਹੀਂ ਪੈਦਾ ਹੁੰਦਾ ਅਸੀਂ ਸਮਾਗਮਾਂ ਤੇ ਜਾਈਦਾ ਨਾ ਹੁਣ ਤਾਂ ਕਰੋਨਾ ਕਰਕੇ ਘੱਟ ਨਿਕਲੀਦਾ ਪਰ ਕਈ ਵਾਰੀ ਵੇਖੀਦਾ ਸੀ ਰੋਡ ਤੇ ਸਾਡੇ ਨੌਜਵਾਨ ਜਾਂਦੇ ਆ ਨਾ ਸਹਿਜ ਹੈ ਨੀ ਸਾਡੇ 'ਚ ਮਾਫ਼ ਕਰਨਾ ਸਭ ਤੋਂ ਵੱਡੀ ਗੱਲ ਹੈ ਗੱਡੀ ਚਲਾਉਂਦੇ ਆ ਸਾਡੇ ਦਿਮਾਗ 'ਚ ਸਹਿਜ ਹੈ ਨੀ ਐਕਸੀਲੇਟਰ ਨੱਪੀ ਜਾਂਦੇ ਆ ਸਟੀਅਰਿੰਗ ਤੇ ਕੰਟਰੋਲ ਕੋਈ ਨਹੀਂ ਅੱਛਾ ਉਦੋਂ ਦੋ ਮਿੰਟ ਸਹਿਜ ਨਹੀਂ ਕਰਨਾ ਮੁੜ ਕੇ ਹਸਪੀਟਲਾਂ 'ਚ ਨਾ ਡਾਕਟਰ ਦਿਹਾੜੀ ਦਾ 15,000 20,000 30,000 ਉਹ ਕਹਿੰਦੇ ਉੱਥੇ ਜਮ੍ਹਾਂ ਕਰਾਓ ਜੀ ਡਾਕਟਰ ਨੇ ਆਉਣਾ ਉਹਦੀ ਫੀਸ ਵੀ ਲੱਗਣੀ ਹੈ ਪੰਡਾਂ ਨਾਲ ਪੈਸੇ ਅਸੀਂ ਸਹਿਜ ਗਵਾਤਾ ਆਪਣੇ ਨਾ ਸਾਨੂੰ ਰੋਡ ਤੇ ਚੱਲਣ ਦਾ ਤਰੀਕਾ ਹੈ ਸੁੱਖ ਨਾਲ ਜਿਹੜੀਆਂ ਦਾਜ 'ਚ ਗੱਡੀਆਂ ਆ ਜਾਂਦੀਆਂ ਟ੍ਰੇਨਿੰਗ ਤੇ ਦਿੰਦਾ ਕੋਈ ਨਹੀਂ ਮੂੰਹ ਪਾੜ ਕੇ ਗੱਡੀ ਤੇ ਦਾਜ 'ਚ ਮੰਗ ਲਈ ਤੇ ਅਗਲੇ ਕਹਿ ਲੈਣ ਵੀ ਚਲਾਉਣੀ ਆਉਂਦੀ ਹੈ ਮੈਂ ਕਦੀ ਕਦੀ ਸੋਚਦਾ ਆ ਜਿਹੜੇ ਦਾਜ 'ਚ ਮੂੰਹ ਗੱਡੀਆਂ ਮੰਗਦੇ ਆ ਜੇ ਕਿਤੇ ਲੜਕੇ ਦੇ ਪਿਤਾ ਲੜਕੀ ਦੀ ਮਾਂ ਨੂੰ ਜਿਹੜੀ ਲੜਕੇ ਦੀ ਮਾਂ ਗੱਡੀ ਮੰਗਦੀ ਹੈ ਜੇ ਅੱਗੇ ਉਹ ਲੜਕੇ ਵਾਲੇ ਚੰਗੇ ਹੁਣ ਕਹਿਣ ਵੀ ਮਾਤਾ ਜੀ ਗੱਡੀ 'ਚ ਤੇਲ ਕਿੰਨਾ ਪੈਂਦਾ ਇਹਦੀ ਇੰਸ਼ੋਰੈਂਸ ਕਿੰਨੇ ਦੀ ਹੁੰਦੀ ਹੈ ਇਹ ਜਿਹੜੀ ਗੱਡੀ ਤੁਸੀਂ ਦਾਜ 'ਚ ਮੰਗ ਰਹੇ ਜੇ ਉਹ ਇੰਟਰਵਿਊ ਲੈ ਲੈਣ ਗੱਡੀ ਬਾਰੇ ਸਾਨੂੰ ਤਾਂ ਗੱਡੀਆਂ ਬਾਰੇ ਨੌਲੇਜ ਹੀ ਕੋਈ ਨਹੀਂ ਹੈ ਪਰ ਪੁੱਤ ਵਿਆਹਣਾ ਸਾਨੂੰ ਗੱਡੀ ਚਾਹੀਦੀ ਹੈ ਅੱਛਾ ਗੱਡੀ ਚਲਾਉਣੀ ਕਿੱਦਾਂ ਨੁਕਸਾਨ ਹੋ ਰਿਹਾ ਇਹੋ ਵਜ੍ਹਾ ਹੈ ਕਿ ਅਸੀਂ ਆਂਦੇ ਜੇ ਅਸੀਂ ਆਪਣੇ ਸਾਡੇ ਪੁੱਤ ਧੀ ਨੇ ਗੱਡੀ ਕਮਾਈ ਕਰਕੇ ਲਈ ਹੋਏਗੀ ਉਹਨੂੰ ਰੋਡ ਤੇ ਚਲਾਉਣ ਦਾ ਵੀ ਪਤਾ ਹੋਏਗਾ ਆ ਕਰੋਨਾ ਦਾ ਅਸੀਂ ਰੌਲਾ ਪਾਇਆ ਨਾ ਹੈਗਾ ਕਰੋਨਾ ਚਲੋ ਮੰਨਿਆ ਹੋਏਗਾ ਪਰ ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਣੀ ਹੈ
जेडे एक्सीडेंट होए ना ढाई या पंजा छिया महीनों च एवरेज घटी होएगी क्योंकि जो रोड से चले है कोई नहीं तो सब तो वह तो रोड से एक्सीडेंट की एवरेज नौजवान की एवरेज बस फतूर चढ़िया भजाई जाना है जे वो नहीं लैके देंगे तो मावा प्यो के गल च पुठा देंगे जिन्होंने लैके दो साधन कोई ना कोई मुड़के तू तो मां पुरखों की कृपा ना आया बाबा जी ने अरदास की जाके तेरा जन्म अकल कौन दो अज सब तो वड्डी समस्या किसी के न्याणे बारे कह के वेखो सिर दे वालों मतले आते हैं कि तुम होंगे कौन जो सन बाणी का वाक है चंचल मत बारक बपरे की बच्चे की मत चंचल है सर्प अगन कर मिले जिवें पुराना समा हुंदा सी ना जदों बच्चे जदों मां अपने घर चुल्हे ते रोटी बनाउंदी सी तंदूर ते रोटी लाउणी ते बच्चा कई बार छोटा लागे बैठा होना ते मां ने लागे किसी ना किसी नूं खिलार जाना भी पुत मैं अंदरों भज के आटा ले आवां कोई वस्तु लैन जाना उन्हें लागे बच्चे नूं खिलार के जाना क्योंकि बच्चे नूं अग दा थोड़ा पता उन्हें ते अग नूं खेडण वाली चीज समझ के विच हाथ पा देना बहुत बच्चियां ने बचपन च अपने हाथ भी सड़ाए हुंदे आ जिन्हां नूं पता नहीं बच्चे नूं की पता अग दा वड्डे बच्चे नूं ते अग दा पता है उह ते अग तों बचाएगा अपने आप नूं पर छोटे बच्चे ने अग नूं हाथ पा लेना अच्छा हुण वेड़े च सप आ गया सारा परिवार डरदा मंजियां ते चढ़ गया पर जिहड़ा छोटी उम्र का बच्चा वह तो सप्प वल नूं जांदा क्योंकि उन्हें कहना खेडण वाली चीज है कोई उन्हें कहना जिदा का मैनूं घर देने खेडण वाला कोई खिडौना लिया किता है भी खेडण वाली चीज है बच्चा नहीं डरदा हुण क्योंकि बच्चे की मत चंचल है गुरु अर्जन साहब जी कहिंदे चंचल मत बारक बपरे की बच्चे की मत चंचल है बारक बपरे सरप अगन कर मिले माता पिता कंठ लाए राखे आनंद सहज तब खेले हुण इत्थे बच्चा कौन है गुरु अर्जन साहब कि गल कर रहे मेरी तुहाडी तुहाडी भैणों आपां बच्चे ही हां साडे वास्ते सप ते अग की आ विशे वकार बुराइयां लालच काम वासनावां क्रोध ये की आ सप ते अग असीं भज भज के इहनां नूं हाथ पाउंदे वी नहीं पाउंदे बोल के दस्सिओ ते गुरु अर्जन साहब मां दे रूप च कहिंदे आ ना पुत्रा इहने तैनूं डंग मार देना ई इहने तैनूं साड़ के सुआह कर देना ई किन्नियां घरां दे विच काम वासनावां दे सप ने टब्बरां नूं डंगिया अखबारां रोज पढ़दे किन्नियां घरां दे विच जिहड़ा लालच है उस लालच की अग ने किन्ने घर साड़े साड़े तो सानू कौन रोकता साडे गुरु साहब जिवें जिवें जवानी दे जोश च बच्चे मां बाप की गल नहीं सुनते तो आप गुस्से च नहीं कहते पोता कल लैला मेरे को नुकसान कराएगा जे जवानी के जोच बच्चे मां बाप की गल नहीं सुनते अपन गुस्सा आ गुरु अर्जन साहब जी कहते ने बंदे ये गल तो तेरे ते भी उन्नी ढुकती है सुनता तो तू ही नहीं साडे कई बार कहते जी नौजवान गलत रस्ते पे मैं सहमत है इस गल पर तुसी नोट किया नौजवान तो नशिया के पिया ही पिया वड्डी उम्र के किन्ने परसेंट जो नशिया तो रहत ने बोलो सास जी किन्ने परसेंट हो गए भला भागा वाला परिवार जिथे दादा नशे तो रहते जिथे प्यो नशे तो रहते अच्छा जे प्यो आप नशा नहीं करता होगा पुत नूं तां ही टोकेगा मान लो शाम नूं पुत किते नशा कर आया प्यो तां कहण दी हिम्मत रखता वो कहेगा जे प्यो नहीं करता तां पुत नूं कहेगा पहली गल जिथे प्यो नहीं करता उत्थे पुत नशा कर लग्या सौ बार सोचता भी जे इन्नी चंगी चीज हुंदी ते मेरा प्यो मेरा दादा भी नशा करदा तो जिथे प्यो आप ही नशा करता हूँ एह जे भी परिवार है जिथे प्यो पुत कट्ठे बैठ के नशा करते है उसे फिर मां बैठी सोच रही है भी पहला मैं तो अपना जीवन इदा गुजारिया हूँ नूह नाल भी इदा ही होगा भला वह कहते शान है साडी ओदा कहते हाँ की आते बोलो शान है जी ये पंजाबियों की शान है ये तो बिना कितना गुजारा हो जाए बड़े लोग ने नशिया तो बिना समाज में रेंदे ने नशा जिंदगी तबाह करता है नुकसान करता है मैं तो एक उदाहरण दिना होना ध्यान ना सुन मैनू पता है गल्लां चुभदियां बहुत ने क्योंकि असी मिठा खाण दे आदी हां
ਜਿੱਦਾਂ ਮਿੱਠਾ ਬੰਦਾ ਮਿੱਠੀਆਂ ਮਿੱਠੀਆਂ ਗੱਲਾਂ ਵੀ ਸਾਨੂੰ ਕੋਈ ਗੁਰਮੁਖ ਪਿਆਰੇ ਕਵੇ, ਇੱਥੇ ਬੰਦਾ ਭਾਵੇਂ ਸ਼ਰਾਬ ਦੀ ਭੱਠੀ ਲਾਈ ਹੋਵੇ, ਡੋਡੇ ਸਮੈਕ ਵੇਚਦਾ ਹੋਵੇ, ਉਹਨੂੰ ਵੀ ਸਰੋਪਾ ਪਾ ਕੇ ਇਹ ਬੜੇ ਗੁਰਮੁਖ ਪਿਆਰੇ ਆ, ਇਹ ਦਰ ਘਰ ਦੇ ਪ੍ਰੀਤਵਾਨ। ਉਹ ਬੋਲੋ ਪਿਆਰਿਓ, ਉਹਨੂੰ ਗ੍ਰੰਥੀ ਸਿੰਘ, ਪਾਠੀ ਸਿੰਘ, ਪ੍ਰਬੰਧਕ ਵੀ ਕਹਿੰਦੇ, ਇਹ ਬੜਾ ਗੁਰੂ ਘਰ ਦਾ ਪ੍ਰੇਮੀ ਆ। ਉਹ ਦੂਜੇ ਸੋਚ ਜਾਂਦੇ, ਪਰਸੋਂ ਮੈਂ ਤਾਂ ਕੁਛ ਸਮੈਕ ਲੈ ਗਏ, ਜੇ ਇਹ ਪ੍ਰੇਮੀ ਆ ਮੈਂ ਫਿਰ ਮੈਂ ਵੀ ਪ੍ਰੇਮੀ ਹੋਇਆ ਨਾ। ਅਸੀਂ ਲੀਡਰਾਂ ਨੂੰ ਰੋਈ ਜਾਂਦੇ ਹਾਂ, ਬੇੜਾ ਗਰਕ ਥੱਲਿਓਂ ਲੈ ਕੇ ਉੱਤੋਂ ਤੱਕ ਹੋਇਆ। ਬਦਲੀ ਜਾਓ ਸਰਕਾਰਾਂ, ਕਦੀ ਅਕਾਲੀ ਆ ਗਏ, ਕਦੀ ਕਾਂਗਰਸ ਆ ਗਏ, ਜੇ ਝਾੜੂ ਵਾਲਾ ਵੀ ਆ ਜੂ, ਮੰਨ ਲਓ ਗੱਲ ਬਣਨੀ ਕੋਈ ਨੀ। ਗੱਲ ਕਿਉਂ, ਜਦੋਂ ਤੱਕ ਅਸੀਂ ਨੀ ਸੁਧਰਦੇ, ਜਦੋਂ ਤੱਕ ਅਸੀਂ ਨੀ ਸੁਧਰਦੇ, ਅਸੀਂ ਨੀ ਸੁਧਰ, ਅਸੀਂ ਤੇ ਬਾਹਰਲੀਆਂ ਕੰਟਰੀਆਂ 'ਚ ਵੀ ਗੰਦ ਪਾਤਾ ਬਾਹਰ ਜਾ ਕੇ। ਮਾਫ਼ ਕਰਨਾ, ਮੈਂ ਜਦੋਂ ਅਸੀਂ ਬਾਹਰ ਜਾਂਦੇ ਦੱਸਦੇ ਨੇ ਉੱਥੇ ਆਣ ਕੇ, ਉਹ ਕਹਿੰਦੇ ਜੀ ਇੱਥੇ ਵੀ ਹਾਲਾਤ ਵਿਗਾੜ ਦਿੱਤੇ ਨੇ ਅਸੀਂ, ਕਿਉਂਕਿ ਅਸੀਂ ਆਪਣੇ ਆਪ ਨੂੰ ਬਦਲਣਾ ਨਹੀਂ ਨਾ ਚਾਹੁੰਦੇ। ਜਦੋਂ ਅਸੀਂ ਆਪਣੇ ਆਪ ਨੂੰ ਨਹੀਂ ਬਦਲਾਂਗੇ, ਇਹ ਗੱਲ ਮੈਂ ਕਈ ਵਾਰੀ ਪਹਿਲਾਂ ਵੀ ਉਦਾਹਰਣ ਦਿੱਤੀ ਸੀ ਕਿ ਬੰਦਿਆ ਆਪਣੇ ਆਪ ਨੂੰ ਬਦਲ, ਆਪਣੀ ਸੋਚ ਬਦਲ। ਜਦੋਂ ਤੂੰ ਆਪਣੀ ਸੋਚ ਬਦਲੇਗਾ ਤੂੰ ਆਪਣਾ ਚੁਗਰਦਾ। ਹੁਣ ਵੇਖੋ, ਜੇ ਬੰਦਾ ਸਫਾਈ ਪਸੰਦ ਹੋਵੇ ਕਿੱਦਾਂ ਆਪਣੇ ਪਿੰਡ ਸਾਫ਼ ਕਰਦਾ, ਆਪਣਾ ਵਾਤਾਵਰਣ ਸਾਫ਼ ਕਰਦਾ। ਕਈ ਵੇਖਿਆ ਘਰਾਂ 'ਚ ਬੀਬੀਆਂ ਸਫਾਈ ਪਸੰਦ ਹੁੰਦੀਆਂ, ਘਰ ਭਾਵੇਂ ਸਿੰਪਲ ਹੋਵੇ ਨਾ, ਘਰ ਲਿਸ਼ਕਾਇਆ ਹੁੰਦਾ। ਹੁਣ ਦੋ ਧੀਆਂ ਨੇ, ਇੱਕ ਬਾਪ ਦੀਆਂ, ਇੱਕ ਵਿਆਹੀ ਗਈ ਤਗੜੇ ਘਰ, ਇੱਕ ਵਿਆਹੀ ਗਈ ਸਧਾਰਨ ਘਰ। ਪਰ ਜਿਹੜੀ ਸਧਾਰਨ, ਮੰਨ ਲਓ ਇੱਕ ਬੀਬੀ ਸਫਾਈ ਪਸੰਦ ਹੈ, ਇੱਕ ਸਫਾਈ ਪਸੰਦ ਨਹੀਂ ਹੈਗੀ। ਹੁੰਦਾ ਨਾ ਪਰਿਵਾਰ 'ਚ ਆਪੋ ਆਪਣਾ ਸੁਭਾਅ ਹੁੰਦਾ ਵੀ ਇੱਕ ਤੇ ਵੀ ਭਾਵੇਂ ਚਾਦਰ ਮਾੜੀ ਵੀ ਉਹਨੇ ਧੋ ਕੇ ਵਿਛਾਉਣੀ ਹੈ, ਹਰ ਚੀਜ਼ ਸਫਾਈ, ਝਾੜੂ ਪੋਚਾ ਵਧੀਆ। ਹੁਣ ਜਦੋਂ ਰਿਸ਼ਤੇਦਾਰ ਜਾਂਦੇ ਕਹਿੰਦੇ ਭਾਵੇਂ ਵਿਆਹੀ ਮੁਦਾ ਸਧਾਰਨ ਪਰਿਵਾਰ 'ਚ, ਪਰ ਜਦੋਂ ਘਰ ਜਾਈਏ ਨਾ ਲਿਸ਼ਕਿਆ ਹੁੰਦਾ ਘਰ ਦਾ। ਉਹ ਜਿਹੜੀ ਉੱਧਰ ਵਿਆਹੀ ਹੈ ਨਾ, ਜਦੋਂ ਜਾਈਏ ਭਾਵੇਂ ਕੋਠੀ ਬੜੀ ਵੱਡੀ ਹੈ, ਘੱਟਾ ਪਿਆ, ਚਾਦਰਾਂ ਖਿਲਰੀਆਂ ਪਈਆਂ, ਕੋਈ ਹਾਲ ਨਹੀਂ। ਯਾਨੀ ਕਿ ਵੱਡੇ ਘਰ ਨੂੰ ਕੀ ਕਰੋਗੇ ਜੇ ਬੰਦਾ ਸਫਾਈ ਪਸੰਦ ਨਹੀਂ ਹੈ। ਹੁਣ ਇਸ ਗੱਲ ਨੂੰ ਇੱਥੇ ਲਾ ਲਓ, ਮੰਨ ਲਓ ਮੈਨੂੰ ਕੋਈ ਬੰਦਾ ਕੈਨੇਡਾ ਘੱਲ ਦੇਵੇ, ਬਹੁਤ ਵੱਡੀ, ਜਦੋਂ ਮੈਂ ਸਫਾਈ ਪਸੰਦ ਨਹੀਂ, ਮੈਂ ਤੇ ਉੱਥੇ ਵੀ ਗੰਦ ਪਾ ਦੂੰ, ਤੇ ਜੇ ਮੈਂ ਸਫਾਈ ਪਸੰਦ ਹੈ ਮੈਂ ਪਿੰਡ ਵੀ ਸੋਹਣਾ ਬਣਾ ਦੂੰ, ਮੈਂ ਤੇ ਕੱਚੇ ਘਰ ਨੂੰ ਵੀ ਸਾਫ਼ ਕਰ ਦੂੰ। ਬੋਲੋ ਸਾਧ ਸਿੰਘ ਜੀ, ਸਹਿਮਤ ਜੇ ਗੱਲ? ਜੇ ਬੰਦਾ, ਹੁਣ ਕਈ ਬੰਦਿਆਂ ਨੇ ਵੇਖਿਆ ਸਫਾਈ ਪਸੰਦ ਬੰਦੇ ਆਪਣੇ ਖੇਤਾਂ ਦੇ ਵਿੱਚ ਜਿਹੜੀ ਟਿਊਬਵੈੱਲ ਵਾਲਾ ਕਮਰਾ ਹੁੰਦਾ ਨਾ, ਬੰਬੀ ਵਾਲਾ ਕਮਰਾ, ਉਹ ਵੀ ਲਿਸ਼ਕਾਇਆ ਹੁੰਦਾ ਅਗਲਿਆਂ ਨੇ, ਤੇ ਕਈਆਂ ਕੋਲੋਂ ਆਪਣੇ ਘਰ 'ਚ ਝਾੜੂ ਨਹੀਂ ਵੱਜਦਾ। ਅੱਛਾ, ਗੁਰਦੁਆਰੇ ਝਾੜੂ ਆਣ ਕੇ ਤਿੰਨ ਬੀਬੀਆਂ ਮਰ ਜਾਂਦੀਆਂ, ਤੇ ਆਪਣੇ ਘਰ ਦੀ ਗਲੀ ਅੱਗੇ ਉੱਚੀ ਬੋਲੋ। ਹੁਣ ਮੈਂ ਇਹ ਉਦਾਹਰਨ ਸੈਂਕੜੇ ਵਾਰ ਦਿੱਤੀ ਹੈ, ਆਪਾਂ ਪਿੰਡ 'ਚ ਰਹਿੰਦੇ ਹਾਂ, ਕਿਸੇ ਪਿੰਡ 'ਚ ਵੀ ਰਹਿੰਦੇ, ਜਿੰਨੀਆਂ ਵੀ ਪਿੰਡ ਦੀਆਂ ਗਲੀਆਂ ਨੇ ਹਰ ਘਰ ਨੂੰ ਆਉਂਦੀਆਂ ਨੇ ਨਾ। ਹੁਣ ਮੰਨ ਲਓ ਇੱਕ ਘਰ ਦਾ ਮੱਥਾ 20 ਫੁੱਟ ਹੈ, ਇਹਦਾ ਮਤਲਬ 20 ਫੁੱਟ ਗਲੀ ਉਹਨਾਂ ਨੂੰ ਆਉਂਦੀ ਹੈ, ਅਗਲੇ ਘਰ ਦਾ ਮੱਥਾ 8 ਫੁੱਟ ਹੈ, 8 ਫੁੱਟ ਗਲੀ ਉਹਨਾਂ ਨੂੰ ਆਉਂਦੀ ਹੈ। ਜਿੰਨਾ ਆਪਣੇ ਘਰ ਦਾ ਗਲੀ ਹੈ, ਜੇ ਬੰਦਾ ਆਪਣਾ ਘਰ ਸਾਫ਼ ਕਰਦਾ ਨਾਲ ਗਲੀ ਵੀ ਸਾਫ਼ ਕਰਦੇ, ਪਿੰਡ ਸੋਹਣਾ ਬਣੇਗਾ ਕਿ ਨਹੀਂ ਬਣੇਗਾ? ਉੱਚੀ ਬੋਲ ਕੇ ਦੱਸਿਓ ਭੈਣ, ਬੋਲੋ ਭੈਣ, ਵਧੀਆ ਬਣੇਗਾ? ਸਿਰਫ ਅਸੀਂ ਇੱਕ ਦਿਨ ਝਾੜੂ ਫੇਰਦੇ, ਇੱਕ ਦਿਨ ਜਦੋਂ ਨਗਰ ਕੀਰਤਨ ਹੁੰਦਾ, ਮੈਂ ਓਦਾਂ ਮੈਂ ਨਗਰ ਕੀਰਤਨਾਂ ਦੇ ਹੱਕ 'ਚ ਨਹੀਂ, ਪਰ ਮੈਂ ਕਦੀ ਕਦੀ ਸੋਚਦਾ ਹੁੰਦਾ ਜਦੋਂ ਨਗਰ ਕੀਰਤਨ ਨਿਕਲਦਾ ਨਾ, ਉਦੋਂ ਜੇ ਰਾਜ ਬੱਜਰੀ ਖਿਲਰੀ ਉਹ ਵੀ ਚੁੱਕ ਦੇਣੀ, ਜੇ ਰੇਤਾ ਕਿਸੇ ਨੇ ਸੁੱਟੀ ਆ ਉਹ ਵੀ ਚੁੱਕ ਕੇ ਪਰਾਂ ਕਰ ਦੇਣੀ, ਰੂੜੀ ਪਰਾਂ ਕਰ ਦੇਣੀ, ਨਾਲੀਆਂ ਸਾਫ਼ ਕਰ ਦੇਣੀਆਂ। ਮੈਂ ਕਦੀ ਕਦੀ ਸੋਚਦਾ ਹੁੰਦਾ ਮਹਾਰਾਜ ਤੁਹਾਨੂੰ ਘੁਮਾਉਣ ਨਾਲ ਤੇ ਪ੍ਰਚਾਰ ਹੋਣਾ ਨਹੀਂ, ਪਰ ਇੱਕ ਪਿੰਡ ਦਾ ਫਾਇਦਾ ਹੋ ਗਿਆ ਤੁਹਾਨੂੰ ਪਿੰਡ 'ਚ ਘੁਮਾਉਣ ਨਾਲ, ਇੰਨੇ ਬਹਾਨੇ ਹੀ ਆਪਣਾ ਪਿੰਡ ਸਾਫ਼ ਕਰ ਲਿਆ। ਜੇ ਮਹਾਰਾਜ ਦੇ ਸਰੂਪ ਘੁਮਾਉਣ ਨਾਲ ਪਿੰਡ ਸਾਫ਼ ਹੁੰਦਾ, ਮੈਂ ਕਿਹਾ ਹਫ਼ਤੇ 'ਚ ਇੱਕ ਦੀ ਘੁਮਾ ਲੈਣਾ ਚਾਹੀਦਾ, ਹਫ਼ਤੇ 'ਚ ਇੱਕ ਵਾਰ ਨਗਰ ਕੀਰਤਨ ਸਾਰਾ ਪਿੰਡ ਰਲ ਕੇ ਕੱਢ ਲਏ ਵੀ ਐਵੇਂ ਬਣਨਾ ਨਾਲੀਆਂ ਸਾਫ਼ ਕਰ ਲਓ, ਇਹਨੇ ਬਣਨਾ ਨਲੀ, ਤੁਹਾਡੇ ਪਿੰਡ ਕੋਈ ਮਹਿਮਾਨ ਆ ਗਏ, ਉਹ ਆਪਣੇ ਪਿੰਡ ਜਾ ਕੇ ਦੱਸੇ ਵੀ ਜਿਸ ਪਿੰਡ ਮੈਂ ਆਪਣੀ ਧੀ ਵਿਆਹੀ ਆ ਨਾ, ਵੀ ਭਾਈ ਮੈਂ ਨਾ ਪਿੰਡ ਹੈ ਬਾਹਰੋਂ, ਬਾਹਰੋਂ ਪਿੰਡ 'ਚ ਵੜਦਿਆਂ ਸਾਰੀ ਪਤਾ ਲੱਗਦਾ ਪਿੰਡ ਦਾ ਮੂੰਹ ਮੰਦਣਾ, ਤੇ ਜੇ ਉਹਨਾਂ ਨੂੰ ਬਾਹਰੋਂ ਹੀ ਪਿੰਡ ਦੇ ਬਾਹਰੋਂ ਰੂੜੀ ਦੇ ਦਰਸ਼ਨ ਹੋ ਜਾਣ, ਤੇ ਉਹ ਵੀ ਰੂੜੀ ਰਸਤੇ 'ਚ ਖਿਲਰੀ ਹੋਵੇ, ਤੇ ਕੀ ਸਾਡੇ ਵੱਡੇ ਵੱਡੇ ਘਰ ਕਿਸ ਅਰਥ ਰਹਿ ਗਏ? ਸਾਧ ਸੰਗਤ ਜੀ, ਹੁਣ ਤੁਸੀਂ ਕਹੋਗੇ ਜੀ ਇਹ ਬਾਣੀ 'ਚ ਗੱਲਾਂ ਲਿਖੀਆਂ ਨੇ, ਬਾਣੀ ਸਮਝਾਉਂਦੀ ਇਹੋ ਗੱਲਾਂ, ਹੋਰ ਇਹ ਥੋੜ੍ਹਾ ਤੁਹਾਨੂੰ ਕਹਿੰਦੇ ਵੀ ਅੱਗੇ ਸਵਾਰ ਲਾ, ਅੱਗਾ ਸਵਾਰ ਲਾ, ਬਾਣੀ ਆਉਂਦੀ ਜਿੱਥੇ ਘਰ 'ਚ ਰਹਿਣਾ ਉਹਦੇ ਤੇਰੇ ਕੋਲ ਸਵਾਰਿਆ ਨਹੀਂ ਜਾਂਦਾ, ਜਿੱਥੇ ਤੂੰ ਰਹਿਣਾ ਆਪਣਾ ਚੁਗਰਦਾ ਸਾਫ਼ ਕਰ, ਆਪਣਾ ਰਹਿਣ ਸਹਿਣ ਠੀਕ ਕਰ, ਇਹੋ ਬਾਣੀ ਸਾਨੂੰ ਸਮਝਾਉਂਦੀ ਹੈ।
भगत पूर्ण सिंह वर्गियां नूं असीं याद क्यों करदे, तुरे जांदे सी जे रस्ते च कोई पत्थर डिगा होणा कहणा चुके परां करदे। अज दुनिया याद करदी है, मझ किसे दा गोहा पिया होणा चुके उहनां ने परां कर देणा। साडा सुभाअ एडा वी जे किते गुआंढियां ने अज अखंड पाठ रख्या ना इधर समागम चलण डिया ते साडी उहनां नाल बणदी नहीं है। मोटर अद्धा घंटा वध चला के गली च पाणी खुला कर देणा वी आपे रिश्तेदार इहनां दे डिग डिग के लत्त तां असीं वी चुंगी लैणा वी साडी किहड़ी इहनां नाल। बोलो जी, आ दो चार जून बल भावे जान जे कुंडी ना लाई हुई जे वह लाई हुई तीन घंटे भी चला सकते हैं। तो गुरत रैन के नानक नाम चढ़ती कला तेरे भाणे जलों तक इन साफ नहीं ना करते सुखी नहीं होना। जो सुख वा ना सुख का संबंध ए अज बंदे चेहरे वेखो तुसी वेखो जे साडे बजुर्ग आ जाण आ जाण जिहड़े दादे जिहड़े विचारे फले गाउंदे रहे आ बजुर्गो तुहानूं ते पता जिहड़े फले असीं वी सुणे असीं किहड़े वेखे आ। जे मैं अज अपनी गल करां मेरा 76 दा जन्म है, मैं किहड़े फले वेखे ते सुणे अपने आप वड्डियां वडेरियां कोल वी जिहड़े विचारे फले गाउंदे रहे वी कदों कणक जाके विसाखी तों ना वढ लैणी जून जुलाई तक इदां डीकदे रहिणा वी हवा वगू ते तूड़ी दाणे वखरे वखरे करांगे इदां सी ना बजुर्गो। जे कि बजुर्ग आ जाए अज उन्हें कहना भी थोड़ी कणक सवेरे 20 किले खलोती होंगी है, शाम को मंडी च सुट के भी अगले दिन तूड़ी भी बन जाती है, इन मशीन वधिया आ गई। पर एक चीज काका हैगी आ, अहीं फले गा के भी मत्थे ते तूड़ी नहीं सी हैगी, तुहाडियां मत्थे ते तूड़ियां जांदियां ही नहीं। बोलो प्यारे, मावां ने भी आण के कहना भी असीं पट्ठे भी कुतरदियां सी, पौंदियां भी सी, न्याणियां दे सिर भी वाह लैंदियां सी, बाहर खेतां च 10 किलोमीटर पापा जी की रोटी भी दे आउंदियां सी, ओह वी तोड़ के। कपड़े धोण वाली कोई मशीन नहीं सी, कपड़े भी हत्थां नाल धोणे, इहो जे साबण सर्फ शैंपू है नहीं सी। उहनां कहिंदे तुहाडे घर मशीनां भी आ गईआं, प्रैसां भी आ गईआं, पट्ठे कुतरन वालीआं मशीनां भी आ गईआं, ते मधाणियां दा ते रब रब शहरां च ते है नहीं सी पहलां, पिंडां च वी भोग पै गए, हुण तां पिंडां च वी बटर रहिंदे आ बटर, हुण तो गांह चल पिया काम सारा कुछ है गया, हुण मझां रखियां होंदियां लस्सी गवांडियां घरों लैण जांदे आ। की आ मुश्क आउंदा जी सानूं लस्सी दा मुश्क आउंदा है, है ना, मतलब आम माहौल बन गया। जे वो दादियां आ जाण साडियां वो भी आण के रोणगियां गल पक्का। हुण साडे मैं कदी कदी सोचदा सी जिहनूं अमीरी कहिंदे अमीरी नहीं, असीं गरीब हो गए। बजुर्ग जदों खेतां च हल वाहुंदा सी ना एक किला, ओ 15-20 किलोमीटर का सफर सवेरे सवेर तय कर लिया, जो सवेरे पिंड के सुता उठन दिया तो बजुर्ग ने खेत किला पैड़ी वाह भी नहीं, पैरों के ढीमा वजनी एकू प्रैशर होना। हुण लोग पार्क जाके एकू प्रैशर कर जाते हैं, साह तह ठां चढ़ाते सैर। हुण पहलियां मावां नूं सैर करन दी लोड़ पैंदी नहीं सी, हत्था च ईटी फड़ी होनी, इदा बाणी च वाक आउंदा ना, ए मन ईटी हाथ करो फुन नेत्रो नींद ना आवै, रसना नाम जपो ता मतिए इन विद अमृत पाओ। हाथ च ईटी फड़ के जो मावां ने दही रड़कना 10-10, 5-5 किलो टब्बर सांझे होने। हुण ऐसी मां नूं कोई बीपी वधू घटू कोई गोडा कुसू, अज मैं 50 साल तो बच गया, गोडा पै गया मेरा, मेरा गोडा पैण वाला हो गया, गोडा पैण वाला आपे ही होना। बजुर्गों ताश ने मार लिया, सानू नाटकों ने मार लिया, अहीं वध तो वध मंजी धू धा के गुआंढियां नाल चुगली करन जा सकते, इस तों गांह साडा काम निबड़ गया, इस तों वध खत्म हो गई ना कहानी, असीं सारा कुछ पछाण नूं चले गए। असीं अमीरी कहिंदे अमीरी मूरी कोई नहीं साडे कोल, जे उन्हां कोल घिओ वाधू सी पी भी सकदे सी, अज सारा कुछ खत्म हो गया, मेदा ही है नहीं, पाचन शक्ति खत्म हो गई, गवा बैठे सारा कुछ, नशियां च पै गए, पुठियां कम्मां च पै गए, पुठियां आदतां जीवन च लै आंदियां, वह विकास किहड़ा गवा के बैठ गए। बैठा चुरी जा रहा बंदा, हाए आओ अगे लंघे मैं पिछे रह गया, हाए वह गुआढ़ियां का पुत बाहर चले गया, हाए साडा कदों बाहर जाऊ, हाए उन्हां दी इन्नी फसल निकली साडी निकली, हाए उन्हां दा कारोबार वध, इहो कुछ लै के बैठे। बाणियां दी नानक घर ही बैठिया शह मिले जे नीयत रास करे। गुरु अमरदास जी कहंदे जे नीयत साफ रब करे ही आ। बोलो प्यारे, गुरु अमरदास जी कहते जो नीयत साफ आ तो रब घर की टूटी का पानी किसी सरोवर चो लियांदे पानी जल नालों घट नहीं, जो नीयत साफ है। जो नीयत माड़ी है सरोवर का लियांदा होया पानी जल उन्हें भी तुसी खराब कर देना। हुण जिहड़ी अच्छा गल सुनो, जिहड़ी नीयत साफ आ ये साडी किसी होर ने करनी कि आप करनी पैनी है,
ਇੱਥੇ ਵਿੱਚੋਂ ਪਾਸੀ ਸੋਚਦੇ ਵੀ ਸ਼ਾਇਦ ਕੋਈ ਦੂਜੇ ਹੀ ਕਰ ਦੇਵੇ। ਇਹ ਵੀ ਸਾਡੇ ਗੁਰਦੁਆਰੇ ਜਾ ਕੇ ਕਹਿੰਦੇ ਭਾਈ ਸਾਹਿਬ ਜੀ ਅਰਦਾਸ ਕਰੋ ਮਹਾਰਾਜ ਸੁੱਖ ਸ਼ਾਂਤੀ ਰੱਖੀ, ਤੇ ਜੇ ਅੱਗੇ ਭਾਈ ਸਾਹਿਬ ਕਹੇ ਵੀ ਮਹਾਰਾਜ ਨੇ ਤੁਹਾਡੇ ਘਰ ਲੜਾਈ ਪਾਈ ਆ, ਲੜਾਈ ਤਾਂ ਤੁਸੀਂ ਆਪ ਪਾਈ ਆਪਣੇ ਘਰ, ਤੁਸੀਂ ਤੁਹਾਡੇ ਲਾਲਚਲੇ ਦਾ ਸਿਰ ਪੜਵਾਏ, ਮੈਂ ਮਹਾਰਾਜ ਨੂੰ ਕਿਉਂ ਕਹਾਂ? ਆਪਣੇ ਆਪ ਨੂੰ ਕਹੋ ਕਿ ਮਹਾਰਾਜ ਅਸੀਂ ਸੁੱਖ ਸ਼ਾਂਤੀ ਵਿੱਚ ਰਹੀਏ, ਅਸੀਂ ਲੜੀਏ ਨਾ, ਅਸੀਂ ਕਲੇਸ਼ ਨਾ ਪਾਈਏ, ਗੁਰੂ ਸਾਹਿਬ ਤੇ ਸਾਡਾ ਭਲਾ ਕਰਦੇ ਸਤਿਗੁਰ। ਹੁਣ ਗੁਰੂ ਰਾਮਦਾਸ ਪਿਤਾ ਮਹਾਰਾਜ ਤੁਸੀਂ ਵੇਖੋ 1534 ਦੇ ਵਿੱਚ ਉਹਨਾਂ ਦਾ ਜਨਮ ਹੁੰਦਾ ਹੈ ਚੂਨਾ ਮੰਡੀ ਲਾਹੌਰ, ਤੇ 18-19 ਸਾਲ ਦੀ ਆਰਜ਼ੂ ਦੇ ਵਿੱਚ ਉਹਨਾਂ ਦਾ ਬੀਬੀ ਭਾਨੀ ਨਾਲ ਆਨੰਦ ਕਾਰਜ ਹੁੰਦਾ। ਤੇ ਧੰਨ ਗੁਰੂ ਰਾਮਦਾਸ ਪਿਤਾ ਮਹਾਰਾਜ, ਤੁਸੀਂ ਹੈਰਾਨ ਹੋਵੋਗੇ, ਉਹ ਗੁਰੂ ਅਮਰਦਾਸ ਮਹਾਰਾਜ ਜੀ ਦੀ ਉਹਨਾਂ ਸੰਗਤ ਕੀਤੀ, ਬਾਣੀ ਪੜ੍ਹੀ, ਵਿਚਾਰੀ, ਕਿੰਨਿਆਂ ਰਾਗਾਂ 'ਚ ਬਾਣੀ ਹੈ ਜੀ ਗੁਰੂ ਰਾਮਦਾਸ ਪਿਤਾ ਜੀ ਦੀ, ਪਤਾ ਹੈ ਭੈਣੋ ਤੁਹਾਡੇ 'ਚੋਂ ਕਿਸੇ ਨੂੰ? ਹੁਣ ਕਈਆਂ ਭੈਣਾਂ ਜਾਣ ਲੱਗਿਆ ਪ੍ਰਬੰਧਕਾਂ ਨੂੰ ਕਹਿ ਕੇ ਜਾਣਾ ਵੀ ਬੁਲਾਇਆ ਕਥਾ ਕਰਨ, ਇਹਨੂੰ ਇਹ ਸਾਨੂੰ ਪੁੱਛੀ ਜਾਂਦਾ ਹਨਾ ਬਜ਼ੁਰਗੋ, ਤੁਹਾਨੂੰ ਤੁਹਾਡੇ 'ਚੋਂ ਕਿੰਨਿਆਂ ਰਾਗਾਂ 'ਚ ਬਾਣੀ ਹੈ ਜੀ ਗੁਰੂ ਰਾਮਦਾਸ ਪਿਤਾ ਜੀ ਦੀ? 10-10 ਸਾਲ ਬਾਅਦ ਆ ਵਿਆਹਾਂ ਸ਼ਾਦੀਆਂ ਦੇ ਸੂਟ ਨੀ ਦਿੰਦੇ ਆਪਾਂ ਦਰਾਣੀਆਂ ਜਠਾਣੀਆਂ ਦੇ ਗਾਂ ਵਿਆਹਾਂ ਸ਼ਾਦੀਆਂ ਦੇ? ਉਹ ਕਹਿੰਦੇ ਵੀ ਸਾਡਾ ਸੂਟ ਮੋਗੇ ਤੋਂ ਘੁੰਮ ਕੇ, ਫਲੌਰ ਘੁੰਮ ਕੇ, ਆ ਜੇ ਕੋਈ ਗਾਂ ਕਹਿੰਦੇ ਧੀ ਪੋਤਾ ਬੋਰ ਲਾ ਕੇ ਵਿਆਹ, ਉੱਥੋਂ ਘੁੰਮ ਕੇ ਫਿਰ 5 ਸਾਲਾਂ ਨੂੰ ਫਿਰ ਸਾਡੇ ਘਰ ਆ ਜਾਂਦਾ ਨਾ, ਫਿਰ ਬੀਬੀਆਂ ਵੇਖ ਲੈਂਦੀਆਂ, ਕਹਿੰਦੀ ਇਹ ਤੇ ਆਪਾਂ ਨਿੱਕੇ ਦੇ ਵਿਆਹ ਤੇ ਨਹੀਂ ਦਿੱਤਾ। ਅੱਛਾ ਅੱਛਾ, ਕਮਾਲ ਦੀ ਗੱਲ ਵੇਖੋ ਵੀ ਜੇ ਤੁਹਾਡਾ ਸੂਟ ਤੁਹਾਡੇ ਘਰ ਹੀ ਆ ਗਿਆ, ਉਹ ਸੂਟ ਕੰਪਨੀ ਨੇ ਬਣਾਇਆ ਹੀ, ਫੈਕਟਰੀ ਨੇ ਘੁੰਮਣ ਫਿਰਨੀ ਸੀ, ਗੱਲ ਤੇ ਕਿਸੇ ਦੇ ਪਹਿਣਾ ਨਹੀਂ ਸੀ ਉਹ ਸੂਟ ਨੇ। ਤੁਸੀਂ ਵੇਖਿਆ ਦੁਕਾਨਾਂ ਜਦੋਂ ਆਪਾਂ ਕੱਪੜਾ ਲੈਣ ਜਾਂਦੇ ਹਾਂ, ਉੱਥੇ ਜਾਂਦੇ ਆ ਕੀ ਕਹਿੰਦੇ ਆ, ਆ ਲੈਣ ਦੇਣ ਵਾਲੇ 5 ਕੁ ਸੂਟ ਕੱਢਦੇ ਵੀਰਾ, ਉਹਨਾਂ ਨੂੰ ਪਤਾ ਹੁੰਦਾ ਵੀ ਇਹ ਤੱਤੇ ਨੇ ਕਿਸੇ ਦੇ ਗੱਲ ਪੈਣਾ ਨਹੀਂ, ਨਾ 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 ਇਹਨਾਂ ਘੁੰਮਦਿਆਂ ਮਰਨਾ, ਅਸੀਂ ਮੋਦੀ ਨੂੰ ਰੋਂਦੇ ਆ ਥਾਂ ਤੇ ਅਸੀਂ ਆਪ ਉੱਤੇ ਲੈਂਦੇ ਹਾਂ, ਜਦੋਂ ਪਤਾ ਵੀ ਇਹ ਕਿਸੇ ਦੇ ਗੱਲ ਪੈਣਾ ਨਹੀਂ, ਨਾ ਲੋ ਕਮ ਸੇ ਕਮ 5-7 ਹਜ਼ਾਰ ਤੇ ਬਚੂ ਨਾ, ਉਹ ਬੋਲੋ। ਚਲੋ ਸਰਕਾਰਾਂ ਦੀ ਤੇ ਗਲਤੀ ਹੈਗੀ ਹੈਗੀ, ਗਲਤੀ ਤੋਂ ਸਾਡੀ ਵੀ ਹੈ, ਏਦਾਂ ਵੀ ਵਿਆਹ ਹੋ ਸਕਦਾ ਨਾ ਪੁੱਤਾਂ ਧੀਆਂ ਦੇ, ਏਦਾਂ ਬੈਠੇ ਹੋਈਏ ਆਨੰਦ ਕਾਰਜ ਹੋ ਜੇ, ਸਾਦਾ ਦਾਲ ਫੁਲਕਾ ਪ੍ਰਸ਼ਾਦਾ ਤਿਆਰ ਕੀਤਾ ਹੋਵੇ, ਉਦੋਂ ਬੜੇ ਬੜੇ ਪੈਲਸ ਕਰਦੇ ਆ, ਉਦੋਂ ਐਨ ਬੜੇ ਬੜੇ ਬਕਸੇ ਲਾਉਂਦੇ ਆ, ਅੱਧੀ ਅੱਧੀ ਰਾਤ ਤੱਕ ਖੌਰੂ ਪਾਉਂਦੇ ਆ, ਸ਼ਰਾਬਾਂ ਕੱਢਦੇ ਆ, ਪੀਂਦੇ ਆ, ਜਿਹੜਾ ਆਨੰਦ ਕਾਰਜ ਏਦਾਂ ਸਿੰਪਲ ਪੰਡਾਲ ਚ ਨਹੀਂ ਹੋ ਸਕਦਾ ਸੀ। 10-10, 12-12, 15-15 ਲੱਖ ਮਾਣ ਨਾਲ ਦੱਸਦੇ ਜੀ, ਇੰਨੇ ਪੈਸੇ ਲਾ ਦਿੱਤੇ ਸੀ, ਨੁਕਸਾਨ ਤੇ ਅਸੀਂ ਖੁਦ ਕਰ ਲਿਆ, ਜਦੋਂ ਪਤਾ ਹੀ ਆ, ਹੁਣ ਜਦੋਂ ਪਤਾ ਵੀ ਇਹ ਸੂਟ ਕਿਸੇ ਦੇ, ਜੇ ਤੇ ਮੈਂ ਕਹਿੰਦਾ ਸੂਟ ਬਾਜ਼ਾਰੋਂ ਲਿਆਂਦਾ ਕਿਸੇ ਦੇ ਗੱਲ ਪੈਣਾ ਅਰਜ ਵੀ ਕੋਈ ਨੀ, ਹਜ਼ਾਰਾਂ ਸੂਟ ਦੁਕਾਨਾਂ ਤੋਂ ਐਸੇ ਆਉਂਦੇ ਆ ਜਿਨ੍ਹਾਂ ਨੇ ਕਿਸੇ ਦੇ ਗੱਲ ਪੈਣਾ ਨਹੀਂ, ਲੋਕਾਂ ਦੇ ਸੂਟ ਕੇਸਾਂ 'ਚ ਉੱਦਾਂ ਹੀ ਪਏ, ਉਹ ਦੁਕਾਨ ਤੋਂ ਇੱਦਾਂ ਆਉਂਦੇ ਵੀ ਪੈਕ ਕਰਕੇ ਦਿੰਦੇ ਆ, ਬਸ ਅੱਗੇ ਆਪਾਂ ਲਾਤਾ, ਨਨਾਣ ਨੂੰ ਲਾਤਾ, ਦਰਾਣੀ ਨੂੰ ਲਾਤਾ, ਉਹਨੇ ਘੁੰਮ ਕੇ ਗਾਂ ਉਹਨਾਂ ਫੇ ਆਪਾਂ ਨੂੰ ਲਾ ਦੇਣਾ, ਪੰਡਾ ਬਣ ਕੇ ਚੁੱਕੀ ਜਾਓ, ਪੰਡਾ ਬਣ ਕੇ ਫੇ ਲੈ ਆਓ, ਫਿਰ ਘਰ ਵਾਲੇ ਨਾਲ ਜਾਂਦੇ ਨੇ ਸੂਟ ਬਣਾਉਣ ਜਾਂਦਾ, ਉਹ ਫਿਰ ਦੁਕਾਨਦਾਰ ਵਿਖਦਾ ਆਹ ਸ਼ਾਹ ਜੀ ਸ਼ਾਹ ਚੌੜਾ ਹੋ ਜਾਂਦਾ, ਇੱਦਾਂ ਸ਼ਾਹ ਭਾਵੇਂ ਸ਼ਾਹੂਕਾਰ ਕੋਲ ਸਵੇਰੇ 50,000 ਫੜ ਕੇ ਲਿਆ ਹੋਵੇ, ਉਹਨਾਂ ਨਾਲ ਲਿਆ ਨਿੰਬੂ ਵਾਲਾ ਪਾਣੀ ਪੀਓਗੇ, ਠੰਡਾ ਪੀਓਗੇ, ਉਹ ਖੁਸ਼ ਹੋ ਜਾਂਦਾ ਵੀ ਮੇਰੀ ਵੱਲੋਂ ਕਿੰਨੀ ਚੱਲਦੀ, ਇਹਨਾਂ ਨੇ ਪਤਾ ਤੇਰੇ ਵਿੱਚੋਂ ਕੱਢਣਾ ਨਿੰਬੂ, ਇਹਨੇ ਅੜਾ ਗੋਲੀ ਵਾਲਾ ਬੰਦਾ ਤੇਰੇ ਵਿੱਚੋਂ ਕੱਢਣਾ ਉਹਨੇ, ਇਹ ਤੇਰੇ ਇਸੇ ਟੌਰ ਨੇ ਤੈਨੂੰ ਮਰਵਾਉਣਾ, ਅੜੀਆਂ ਤੇਰੇ ਘਰ ਦੇ ਬਾਹਰ ਲੜੀਆਂ ਜਗਦੀਆਂ ਬੋਝਦੀਆਂ ਨੇ ਨਾ, ਸਮਝ ਆ ਗਿਆ, ਅਸੀਂ ਗੁਰੂ ਕੋਲੋਂ ਅਕਲ ਸਿੱਖ ਲਈ, ਏਦਾਂ ਬੈਠ ਕੇ ਵਿਚਾਰ ਕਰੀਏ, ਪੁੱਤ ਤੇਰਾ ਹੀ ਪੈਸਾ ਹੀ, ਤੇਰੀ 2 ਕਿੱਲੇ ਜ਼ਮੀਨ ਹੀ, ਇਹਨੂੰ ਗਾਉਣ ਵਾਲੀ ਤੇ ਲਾ ਲਾ, ਇਹਨੂੰ ਟੈਂਟ ਤੇ ਲਾ ਲਾ, ਇਹਨੂੰ ਜਲੇਬੀਆਂ ਬਰਫੀਆਂ ਤੇ ਲਾ ਲਾ, ਤੇਰੀ ਆ ਮੇਰੇ ਕੋਲ ਤੇ ਇਹੋ ਹੀ ਆ, ਕਹਿ ਸਕਦੇ ਹਾਂ? ਬੋਲੋ ਭਾਈ, ਕਹਿ ਸਕਦੇ ਜੇ ਇੰਨਾ ਕਹੀਏ ਤੇ ਫਾਇਦਾ ਹੋ ਜਾਊ, ਉਦੋਂ ਤੇ ਮੁੱਛ ਦਾ ਸਵਾਲ, ਉਦੋਂ ਤੇ ਨੱਕ ਦਾ ਸਵਾਲ, ਉਦੋਂ ਤੇ ਬੀਬੀ ਨੀ ਮਾਂ, ਉਹ ਕਹਿੰਦੀ ਲੈ ਇੱਕੋ ਇੱਕ ਤੇ ਪੁੱਤ ਵਾ, ਜੇ ਮਾੜਾ ਜਿਹਾ ਇੱਦਾਂ ਨਾ ਕੀਤਾ ਤੇ ਕੀ ਫਾਇਦਾ ਹੋਇਆ, ਬੋਲੋ ਉਹ ਬੋਲੋ ਭਾਈ। ਅੱਛਾ ਜਿਹਨਾਂ ਨੂੰ ਗੁਰਦੁਆਰੇ ਆਣ ਕੇ ਲੱਤ ਤੋਦੀ ਹੈ, ਜਾਗੋ ਚ ਲੋਕਾਂ ਦੇ ਮੰਜੇ ਮੂਹਦੇ ਕਰੀ ਜਾਂਦੀ ਹੈ,
ਜਿਹੜੇ ਗੁਰੂ ਲੱਕ ਤੋਂ ਸਾਡੀ ਡਿਸਕ ਦੀ ਪ੍ਰੋਬਲਮ ਆ, ਜਾਗੋ ਵੇਲੇ ਪਤਾ ਨਹੀਂ ਕਿੱਥੋਂ ਐਨਰਜੀ ਆ ਗਈ ਸਾਡੇ 'ਚ, ਇਹ ਨਵੀਆਂ ਬਿਮਾਰੀਆਂ ਚੱਲ ਪਈਆਂ ਸਾਡੇ 'ਚ, ਵਾਪਸ ਆ ਜਾਓ। ਗੁਰੂ ਰਾਮਦਾਸ ਪਿਤਾ ਮਹਾਰਾਜ ਜਿਹੜੀ ਬਖਸ਼ਿਸ਼ ਕਰਦੇ, ਕਹਿੰਦੇ ਮਨਮੁਖ ਮੂਲੋਂ ਭੁੱਲਿਆ, ਮਨ ਦੇ ਪਿੱਛੇ ਤੁਰਨ ਵਾਲਾ ਬੰਦਾ ਮੂਲ ਤੋਂ ਟੁੱਟਾ ਹੋਇਆ। ਮੂਲ ਕੀ ਹੈ ਭਲਾ? ਹਰ ਚੀਜ਼ ਦਾ ਕੋਈ ਮੂਲ ਹੁੰਦਾ ਨਾ, ਹਰ ਚੀਜ਼ ਦਾ। ਹੁਣ ਪੱਤੇ ਦਾ ਮੂਲ ਦਰਖਤ ਹੈ, ਦਰਖਤ ਦਾ ਮੂਲ ਜੜ੍ਹਾਂ ਨੇ, ਜੜ੍ਹਾਂ ਦਾ ਮੂਲ ਧਰਤੀ ਹੈ, ਧਰਤੀ ਦਾ ਮੂਲ ਪਾਣੀ ਹੈ, ਪਾਣੀ ਧਰਤੀ ਮਿੱਟੀ ਰਲਦੀ ਤਾਂ ਦਰਖਤ ਨੂੰ ਐਨਰਜੀ ਮਿਲਦੀ ਹੈ। ਹੁਣ ਪੱਤਾ, ਜਦੋਂ ਤੱਕ ਪੱਤਾ ਦਰਖਤ ਨਾਲ ਜੁੜਿਆ ਹਰਿਆ ਨਾ, ਤੁਸੀਂ ਪੱਤੇ ਨੂੰ ਦਰਖਤ ਨਾਲ ਤੋੜ ਕੇ ਮੁੜ ਕੇ ਹਰਿਆ ਰੱਖ ਕੇ ਰੱਖੋ, ਕਿੰਨੀ ਕੁ ਦੇਰ ਰੱਖ ਲਓਗੇ? ਅੱਜ ਲੋਕ ਫਲ ਫਰੂਟ ਕੋਲਡ ਸਟੋਰਾਂ 'ਚ ਰੱਖਦੇ ਆ, ਕੋਲਡ ਸਟੋਰਾਂ ਵਾਲੇ ਵੀ ਕਿਤੇ ਹੱਥ ਖੜੇ ਕਰ ਹੀ ਦਿੰਦੇ ਆ ਨਾ, ਭਾਈ ਵੀ ਇੰਨੀ ਕੁ ਦੇਰ ਐਪਲ ਰੱਖਿਆ, ਇੰਨੀ ਕੁ ਦੇਰ ਅਸੀਂ ਸਬਜ਼ੀਆਂ ਰੱਖੀਆਂ, ਇਹ ਸਦਾ ਥੋੜ੍ਹਾ ਰਹਿਣੀਆਂ। ਪਰ ਧੁਰੇ ਤੋਂ ਟੁੱਟ ਗਈ ਨਾ ਜਿਹੜੀ ਚੀਜ਼, ਸੁੱਕੀ ਸੁੱਕ ਜਾਣੀ ਆ। ਗੁਰੂ ਰਾਮਦਾਸ ਪਿਤਾ ਮਹਾਰਾਜ ਕਹਿੰਦੇ ਨੇ ਮਨਮੁਖ ਮੂਲੋਂ ਭੁੱਲਿਆ, ਮਨ ਦੇ ਪਿੱਛੇ ਤੁਰਨ ਵਾਲਾ ਬੰਦਾ ਮੂਲ ਤੋਂ ਟੁੱਟਾ ਹੋਇਆ। ਮੂਲ ਕੀ ਹੈ ਸਾਡਾ? ਸੱਚ, ਸੱਚ ਤੋਂ ਟੁੱਟਾ ਹੋਇਆ ਬੰਦਾ। ਮੂਲ ਕੀ ਸਾਡਾ? ਸੱਤ ਸੰਤੋਖ ਦਇਆ ਧਰਮ ਧੀਰਜ, ਇਹ ਸਾਡਾ ਮੂਲ ਆ ਸਾਡੀ ਜ਼ਿੰਦਗੀ। ਸੱਤ ਸੰਤੋਖ ਦਇਆ ਧਰਮ ਧੀਰਜ, ਇਹ ਸਾਡਾ ਮੂਲ ਸੀ। ਅਸੀਂ ਟੁੱਟ ਗਏ, ਮਨਮੁਖ ਮੂਲੋਂ ਭੁੱਲਿਆ ਤੇ ਤੋੜਿਆ ਕਹਿੰਦੇ ਵਿੱਚ ਲੱਭ, ਲੋਭ ਅਹੰਕਾਰ, ਲੋਭ ਨੇ ਤੋੜਤਾ। ਲਾਲਚ ਨੇ ਰਿਸ਼ਤੇਦਾਰੀਆਂ ਤੜਾਈਆਂ ਨਾ ਕਈ, ਲਾਲਚ ਨੇ ਭਰਾ ਨਾਲੋਂ ਭਰਾ ਦੂਰ ਕੀਤਾ ਹੈ ਨਾ, ਕਾਮ ਵਾਸ਼ਨਾਵਾਂ ਨੇ ਰਿਸ਼ਤੇਦਾਰੀਆਂ ਤੋੜੀਆਂ ਨੇ ਨਾ, ਬਸ ਬਾਣੀਆਂ ਦੀ ਮਨਮੁਖ ਮੂਲੋਂ ਭੁੱਲਿਆ, ਬਾਣੀਆਂ ਦੀ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ। ਸਾਰੇ ਬੋਲੋ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਮਨ ਤੂੰ ਆਪਣਾ ਮੂਲ ਪਛਾਣ। ਤੇਰਾ ਮੂਲ ਕੀ ਸੀ? ਸੱਤ ਸੰਤੋਖ ਦਇਆ ਧਰਮ ਧੀਰਜ, ਇਹ ਤੇਰਾ ਮੂਲ ਹੈ, ਇਹਦੇ ਨਾਲ ਜੁੜੇਗਾ ਸੁਖੀ ਰਹੇਗਾ। ਇਸ ਕਰਕੇ ਮਨਮੁਖ, ਗੁਰੂ ਰਾਮਦਾਸ ਪਿਤਾ ਮਹਾਰਾਜ ਕਹਿੰਦੇ ਮਨਮੁਖ ਮੂਲੋਂ ਭੁੱਲਿਆ, ਮਨਮੁਖ ਮੂਲ ਤੋਂ ਭੁੱਲਾ, ਮੁੱਢ ਤੋਂ ਭੁੱਲਾ, ਵਿੱਚ ਲੱਭ, ਲੋਭ ਅਹੰਕਾਰ, ਲਾਲਚ ਵਿੱਚ ਫਸ ਕੇ, ਹੰਕਾਰ ਚ ਫਸ ਕੇ ਮੂਲ ਨਾਲੋਂ ਟੁੱਟ ਗਿਆ। ਲਾਲਚ ਬੰਦੇ ਨੂੰ ਮਾਰਦਾ। ਅੱਛਾ, ਲਾਲਚ ਇੱਕ ਏਦਾਂ ਦਾ ਜ਼ਹਿਰ ਹੈ ਜਿਹੜਾ ਬੰਦੇ ਨੂੰ ਰੋਜ਼ ਮਾਰਦਾ ਹੁੰਦਾ ਨਾ, ਸਲਫਾਸ ਦੀ ਗੋਲੀ, ਕਿਹਨੂੰ ਪਾਰਾ ਦੇ ਦਿਓ ਹੌਲੀ ਹੌਲੀ ਖਤਮ ਕਰੂ, ਸਲਫਾਸ ਦੀ ਗੋਲੀ। ਹੁਣ ਤੁਸੀਂ ਕਿਸੇ ਬੰਦੇ ਨੂੰ ਕੋਈ ਜ਼ਹਿਰ ਦੇ ਦਿਓ, ਬੰਦੇ ਨੂੰ ਹੌਲੀ ਹੌਲੀ, ਪਰ ਜਿਹੜਾ ਲਾਲਚ ਦਾ ਜ਼ਹਿਰ ਹੈ ਨਾ, ਇਹ ਬੰਦੇ ਨੂੰ ਹੌਲੀ ਹੌਲੀ ਮਾਰਦਾ। ਕਿੱਦਾਂ ਮਾਰਦਾ? ਸੁਣੇ ਹੁਣ, ਸਤਿਗੁਰ ਦੀ ਬਾਣੀ ਦਾ ਬੜਾ ਪਿਆਰਾ ਵਾਕ ਹੈ, ਇਹ ਲਾਲਚ ਮਿੱਠਾ ਜ਼ਹਿਰ ਹੈ, ਇਹਨੂੰ ਜ਼ਹਿਰ ਆਖਿਆ। ਭਗਤ ਨਾਜ ਦਾ ਵਾਕ ਹੈ, ਭਰਮਤ ਫਿਰਤ ਬਹੁ ਜਨਮ ਬਿਲਾਨੇ, ਤਨ ਮਨ ਧਨ ਧੀਰੇ ਲਾਲਚ ਬਿਖ, ਬਿਖ ਲਾਲਚ ਨੂੰ ਬਿਖ ਆਖਿਆ, ਜ਼ਹਿਰ ਆਖਿਆ। ਕਾਮ ਲੁਭਤ ਰਾਤਾ ਮਨ ਬਿਸਰੇ ਪ੍ਰਭ ਹੀਰੇ, ਧੰਨ ਗੁਰੂ ਅਮਰਦਾਸ ਜੀ ਦਾ ਵਾਕ ਹੈ, ਇਹ ਤਨ ਸਭੋ ਰਤ ਹੈ। ਅੜਾ ਜਿਸਮ ਹੈ ਸਾਡਾ, ਤਨ ਖੂਨ ਨਾਲ ਬਣਿਆ, ਇਹ ਚ ਖੂਨ ਹੈ। ਮਾੜਾ ਜਿਹਾ ਸਾਡੇ ਵਿੱਚੋਂ ਖੂਨ ਦੀ ਕਮੀ ਹੋ ਜਾਏ, ਡਾਕਟਰ ਸਾਨੂੰ ਕਈ ਤਰ੍ਹਾਂ ਦੀ ਲਿਕੁਇਡ ਦਵਾਈ ਕਹਿੰਦੇ, ਆਹ ਫਰੂਟ ਖਾਓ ਤੁਹਾਡੇ 'ਚ ਖੂਨ ਦੀ ਮਿਕਦਾਰ ਵਧੇ, ਜੇ ਮਾੜਾ ਤੁਹਾਡਾ ਬਲੱਡ ਸਰਕਲ ਘਟਦਾ ਹੈ ਤੇ ਉਸੇ ਵੇਲੇ ਉਹ ਕਹਿੰਦੇ ਜੀ ਤੁਹਾਡੇ 'ਚ ਖੂਨ ਦੀ, ਤੁਹਾਡੇ 'ਚ ਖੂਨ ਵਧਣਾ ਚਾਹੀਦਾ, ਤੁਸੀਂ ਅਨਾਰ ਦਾ ਜੂਸ ਪੀਓ, ਤੁਸੀਂ ਅਨਾਰ ਖਾਓ, ਤੁਸੀਂ ਹਰੀਆਂ ਸਬਜ਼ੀਆਂ ਖਾਓ। ਗੁਰੂ ਅਮਰਦਾਸ ਜੀ ਕਹਿੰਦੇ ਇਹ ਤਨ ਸਭੋ ਰਤ ਹੈ, ਅਣਾ ਤਨ ਹੈ, ਇਹ ਰਤ ਨਾਲ ਬਣਿਆ ਹੋਇਆ, ਰਤ ਨਾਲ ਭਰਿਆ ਪਿਆ, ਰਤ ਬਿਨ ਤਨ ਨਾ ਹੋਵੇ। ਧਿਆਨ ਨਾ ਸੁਣਿਓ ਗੱਲ, ਖੂਨ ਤੋਂ ਬਿਨਾਂ ਤਨ ਨਹੀਂ ਹੈਗਾ, ਜੇ ਖੂਨ ਹੀ ਨਹੀਂ ਹੈਗਾ ਫਿਰ ਤਨ ਕਾਹਦਾ, ਖੂਨ ਨਿਕਲ ਜਾਏ ਨਿਟਾਲ ਹੋ ਜਾਂਦਾ, ਡਾਕਟਰ ਵੀ ਤੇ ਐਕਸੀਡੈਂਟ ਹੋ ਜਾਏ, ਡਾਕਟਰ ਵੀ ਕਹਿੰਦਾ ਆਪਰੇਸ਼ਨ ਥੀਏਟਰ ਜਾਣ ਤੋਂ ਪਹਿਲਾਂ ਵੀ ਇੰਨੀਆਂ ਬੋਤਲਾਂ ਖੂਨ ਦਾ ਪ੍ਰਬੰਧ ਕਰ ਲਓ, ਭਾਵੇਂ ਬਲੱਡ ਬੈਂਕ ਜਾਓ, ਖੂਨ ਦਾ ਪ੍ਰਬੰਧ ਕਰੋ ਭਾਈ, ਤੁਹਾਡੇ ਫਲਾਣੇ ਜਿਹੜਾ ਜਿਸਦਾ ਐਕਸੀਡੈਂਟ ਹੋਇਆ ਉਹ 'ਚੋਂ ਬਲੱਡ ਦੀ ਕਮੀ ਹੋ ਗਈ ਹੈ, ਇੰਨੀਆਂ ਬੋਤਲਾਂ ਬਲੱਡ ਚਾਹੀਦਾ, ਉਸੇ ਵੇਲੇ ਪ੍ਰਬੰਧ ਕਰਨਾ ਪੈਂਦਾ, ਭਾਵੇਂ ਜਿੱਥੋਂ ਮਰਜ਼ੀ ਕੀਤਾ ਜਾਵੇ। ਹੁਣ ਗੁਰੂ ਅਮਰਦਾਸ ਜੀ ਕਹਿੰਦੇ ਇਹ ਤਨ ਸਭੋ ਰਤ ਹੈ, ਇਹ ਤਨ ਖੂਨ ਨਾਲ ਬਣਿਆ, ਰਤ ਬਿਨ ਤਨ ਨਾ ਹੋਏ। ਪਰ ਨਾਲ ਕਹਿੰਦਾ ਜੋ ਸ਼ਹਿ ਰਤੇ ਆਪਣੇ, ਤਿੰਨ ਤਨ ਲੋਭ ਰਤ ਨਾ ਹੋਏ। ਜੋ ਸ਼ਹਿ ਰਤੇ ਆਪਣੇ, ਜਿਹੜੇ ਉਸ ਮਾਲਕ ਦੇ ਰੰਗ ਵਿੱਚ ਰੰਗੇ ਗਏ, ਜੋ ਸ਼ਹਿ ਰਤੇ ਆਪਣੇ, ਤਿੰਨ ਤਨ ਲੋਭ ਰਤ ਨਾ ਹੋਏ। ਧਿਆਨ ਨਾਲ ਸੁਣਿਓ ਗੱਲ, ਕਹਿੰਦੇ ਜਿਹੜੇ ਮਾਲਕ ਦੇ ਰੰਗ ਵਿੱਚ ਰੰਗੇ ਗਏ ਉਹਨਾਂ ਦੇ ਵਿੱਚ
ਜਿਹੜਾ ਖਾਣੇ ਤੋਂ ਬਣਦਾ ਖੂਨ ਇਹ ਤੇ ਹੁੰਦਾ ਪਰ ਲਾਲਚ ਵਾਲਾ ਖੂਨ ਨਹੀਂ ਹੁੰਦਾ। ਜੋ ਸ਼ਹਿਰ ਅੱਗੇ ਆਪਣੇ ਤਿੰਨ ਤਨ ਬੋਲੋ ਸਾਰੇ ਲੋਭ ਰਤ ਨਾ ਹੋਏ ਕਿਉਂ ਨੀ ਹੈਗਾ ਤੂੰ ਭੈ ਭੈ ਤਨ ਖੀਣ ਹੋਏ ਮਾਲਕ ਦੇ ਨਿਰਮਲ ਭਾਉ ਚ ਰਹਿਣ ਕਰਕੇ ਉਹਨਾਂ ਦਾ ਤਨ ਲਿੱਸਾ ਹੋ ਜਾਂਦਾ। ਜਿਵੇਂ ਬੰਦੇ ਦੇ ਚ ਖੂਨ ਵਗ ਜਾਏ ਤੇ ਆਪਾਂ ਨੇ ਕਹਿੰਦੇ ਖੂਨ ਦੀ ਕਮੀ ਹੋ ਗਈ ਹੁਣ ਜਦੋਂ ਦਾ ਐਕਸੀਡੈਂਟ ਹੋਇਆ ਹੁਣ ਤੁਰਿਆ ਫਿਰਨਾ ਨਹੀਂ ਜਾਂਦਾ ਹੁਣ ਬਲੱਡ ਸਰਕਲ ਘਟ ਗਿਆ ਇਹਦਾ ਹੁਣ ਖੂਨ ਦੀ ਕਮੀ ਹੋ ਗਈ। ਕਹਿੰਦੇ ਏਦਾਂ ਜਿਹੜਾ ਮਾਲਕ ਦੇ ਨਿਰਮਲ ਭਾਉ ਜ਼ਿੰਦਗੀ ਜਿਉਂਦਾ ਨਾ ਉਹਦੇ ਚੋਂ ਲਾਲਚ ਦਾ ਖੂਨ ਨਿਕਲ ਜਾਂਦਾ ਫਿਰ ਉਹ ਲਿੱਸਾ ਹੋ ਜਾਂਦਾ ਕਮਜ਼ੋਰ ਹੋ ਜਾਂਦਾ। ਕਿਹੜੇ ਪੱਖੋਂ ਬੇਈਮਾਨੀ ਦੇ ਪੈਸੇ ਫੜ ਲੱਗਿਆ ਉਹ ਕਹਿੰਦਾ ਮੇਰੇ ਚ ਹੁਣ ਤਾਕਤ ਮੁੱਕੀ ਮੇਰੇ ਹੱਥਾਂ ਚ ਤਾਕਤ ਨਹੀਂ ਰਹੀ ਮੈਂ ਹੁਣ ਭਾਈ ਕਿਸੇ ਨਾਲ ਠੱਗੀ ਨਹੀਂ ਮਾਰਦਾ ਠੱਗੀ ਮਾਰਨ ਵਾਲੇ ਬੰਦੇ ਉਹ ਕਮਜ਼ੋਰੀ ਆ ਗਈ ਉਹਦੇ ਚ ਹੁਣ ਬੇਈਮਾਨੀ ਕਰਨ ਵਾਲੇ ਬੰਦੇ ਜਿਵੇਂ ਜਦੋਂ ਖੂਨ ਦੀ ਕਮੀ ਹੋਵੇ ਬੰਦਾ ਨੀ ਕਹਿੰਦਾ ਮੈਂ ਲਿੱਸਾ ਹੋ ਗਿਆ ਕਮਜ਼ੋਰ ਹੋ ਗਿਆ ਭੈ ਭੈ ਕੰਨ ਖੀਣ ਹੋਏ ਲੋਭ ਰੱਤ ਵਿੱਚੋਂ ਜਾਏ ਜਦੋਂ ਲੋਭ ਦੀ ਰੱਤ ਵਿੱਚੋਂ ਨਿਕਲ ਗਈ ਮਾਲਕ ਦੇ ਨਿਰਮਲ ਭਾਉ ਚ ਬੰਦਾ ਰਹਿ ਕੇ ਲਿੱਸਾ ਹੋ ਜਾਂਦਾ ਕਿੱਦਾਂ ਜਿਉਂ ਬੈਸੰਤਰ ਧਾਤ ਸ਼ੁੱਧ ਹੋਏ ਜਿਵੇਂ ਅੱਗ ਕਿਸੇ ਧਾਤ ਨੂੰ ਸ਼ੁੱਧ ਕਰਦੀ ਜਦੋਂ ਸੋਨਾ ਕੁਠਾਲੀ ਚ ਪਾ ਕੇ ਸੁਨਿਆਰਾ ਉਹਦੇ ਚੋਂ ਮੈਲ ਕੱਢਦਾ ਉਹਨੂੰ ਅੱਗ ਤੇ ਰੱਖਦਾ ਉਹਨੂੰ ਸ਼ੁੱਧ ਕਰਦਾ ਉੱਤੋਂ ਜਿੰਨਾ ਉਹਦੇ ਚ ਜਿੰਨੀ ਅੱਗ ਬਾਲਦਾ ਉਨੀ ਉਹ ਚੋਂ ਮੈਲ ਨਿਕਲਦੀ ਹੈ ਜਿਉਂ ਬੈਸੰਤਰ ਧਾਤ ਸ਼ੁੱਧ ਕਹਿਣਗੇ ਜਿਵੇਂ ਬਸੰਤਰ ਜਿਵੇਂ ਅੱਗ ਧਾਤ ਨੂੰ ਸ਼ੁੱਧ ਕਰਦੀ ਐ ਸਾਫ ਕਰਦੀ ਆ ਕਹਿੰਦੇ ਇਸੇ ਤਰ੍ਹਾਂ ਜਿਉਂ ਬਸੰਤਰ ਧਾਤ ਸ਼ੁੱਧ ਹੋਏ ਤਿਉਂ ਹਲਕਾ ਭਾਉ ਇਹਦੇ ਮਲ ਦਾ ਨਿਰਮਲ ਭਾਉ ਦੁਰਮਤ ਮੈਲ ਗਵਾਏ ਸਾਡੇ ਅੰਦਰੋਂ ਦੁਰਮਤ ਮਾੜੀ ਮਤ ਦੀ ਮੈਲ ਨਿਕਲ ਜਾਂਦੀ ਹੈ ਤੇ ਮੈਲ ਹੀ ਤੇ ਹੈ ਜਿਹੜੀ ਸਾਨੂੰ ਟਿਕਣ ਨਹੀਂ ਦਿੰਦੀ ਜਦੋਂ ਤੱਕ ਸੋਨੇ ਚ ਮੈਲ ਹੁੰਦੀ ਕੁਠਾਲੀ ਚ ਪਿਆ ਉਸ਼ਾ ਪੂਜ ਕਰਦਾ ਜਦੋਂ ਤੱਕ ਬੰਦੇ ਚ ਮਹਿਲ ਹੁੰਦੀ ਬੰਦਾ ਇੱਕ ਥਾਂ ਟਿਕਦਾ ਹੀ ਨਹੀਂ ਕਦੀ ਉਸ ਗੁਰੂ ਕੋ ਕਦੇ ਉੱਥੇ ਮੱਥਾ ਟੇਕ ਕਦੇ ਉੱਥੇ ਦੀਵਾ ਜਗਾ ਕਦੇ ਉਹ ਬਾਬੇ ਕੋ ਜਾ ਜਦੋਂ ਮਹਿਲ ਨਿਕਲੇਗੀ ਫਿਰ ਐਸ ਗੁਰੂ ਤੋਂ ਬਿਨਾਂ ਦੂਜੇ ਅੱਗੇ ਸਿਰ ਝੁਕਾਉਣ ਨੂੰ ਜੀ ਕਰਨਾ ਹੀ ਨਹੀਂ ਜਦੋਂ ਮਹਿਲ ਨਿਕਲੇਗੀ ਉਹਨੇ ਕਹਿਣਾ ਇੱਕੋ ਵੱਡਾ ਦਾਰੀ ਕੋਈ ਨਹੀਂ ਹੈਗਾ ਮੇਰੇ ਵਾਸਤੇ ਪੋਥੀ ਪਰਮੇਸ਼ਰ ਦਾ ਥਾਨ ਮੇਰੇ ਵਾਸਤੇ ਵਾਹ ਵਾਹ ਬਾਣੀ ਨਿਰੰਕਾਰ ਹੈ ਮੈਂ ਤਾਂ ਆਪਣੇ ਸਤਿਗੁਰ ਦੀ ਬਾਣੀ ਨੂੰ ਪੜ੍ਹ ਕੇ ਆਪਣੀ ਜ਼ਿੰਦਗੀ ਚ ਹੁਣ ਉਹ ਮੈਲ ਬਾਹਰ ਕੱਢਣੀ ਆ ਜਿਹੜੀ ਮੈਲ ਮੈਨੂੰ ਇੱਕ ਥਾਂ ਤੇ ਟਿਕਣ ਨਹੀਂ ਦਿੰਦੀ। ਤੋ ਧੰਨ ਗੁਰੂ ਰਾਮਦਾਸ ਜੀ ਕਹਿੰਦੇ ਨੇ ਮਨਮੁਖ ਮੂਲੋਂ ਭੁੱਲਿਆ ਮਨ ਦੇ ਪਿੱਛੇ ਤੁਰਨ ਵਾਲਾ ਬੰਦਾ ਮੂਲ ਤੋਂ ਭੁੱਲਿਆ ਹੋਇਆ ਟੁੱਟਾ ਹੋਇਆ ਵਿੱਚ ਲੱਭ ਲੋਭ ਅਹੰਕਾਰ ਲਾਲਚ ਵਿੱਚ ਫਸ ਕੇ ਹੰਕਾਰ ਚ ਫਸ ਗਿਆ ਜੇ ਹੰਕਾਰ ਵੀ ਬੜਾ ਬੰਦੇ ਕੋਲ ਚਾਰ ਪੈਸੇ ਆ ਜਾਣ ਤੇ ਮਾੜੇ ਰਿਸ਼ਤੇਦਾਰ ਕੋਲ ਜਾਣ ਨੂੰ ਦਿਲ ਨਹੀਂ ਕਰਦਾ ਤੁਸੀਂ ਵੇਖਿਆ ਨਾ ਕਈ ਬੰਦੇ ਏਦਾਂ ਹੁੰਦੇ ਪੈਸੇ ਜਦੋਂ ਨਹੀਂ ਸੀ ਹੈਗੇ ਉਦੋਂ ਵੀ ਉਹ ਜੀਵਨ ਸ਼ੈਲੀ ਸੀ ਜਦੋਂ ਪੈਸੇ ਆ ਗਏ ਉਦੋਂ ਵੀ ਰਿਸ਼ਤੇਦਾਰਾਂ ਨਾਲ ਉਦੋਂ ਬੋਲਦੇ ਤੇ ਕਈ ਬੰਦੇ ਤੁਸੀਂ ਵੇਖਿਆ ਹੋਣਗੇ ਪਰਸਾ ਪਰਸੂ ਪਰਸਰਾਮ ਮਾਇਆ ਕੇ ਹੈ ਤੀਨ ਨਾਮ ਉਹ ਪਹਿਲਾਂ ਪਰਸੂ ਸੀ ਫਿਰ ਪਰਸਰਾਮ ਫਿਰ ਹੌਲੀ ਹੌਲੀ ਪਰਸਰਾਮ ਜੀ ਕੀ ਹਾਲ ਆ ਪਰਸਾ ਫਿਰ ਪਰਸੂ ਫਿਰ ਪਰਸਰਾਮ ਜਦੋਂ ਪਏ ਘੱਟ ਸੀ ਉਦੋਂ ਪਰਸਾ ਥੋੜੇ ਵੱਧ ਆ ਗਏ ਪਰਸੂ ਫਿਰ ਹੁਣ ਪਰਸਰਾਮ ਜੀ ਕੀ ਹਾਲ ਹੈ ਹੁਣ ਪਰਸਰਾਮ ਜੀ ਕਹਿ ਕੇ ਬੁਲਾਉਂਦੇ ਆ ਤੇ ਪਰਸਰਾਮ ਵੀ ਆਕੜ ਗਿਆ ਥੋੜਾ ਜਿਹਾ ਕਿਉਂਕਿ ਇਹਨੂੰ ਦੌਲਤ ਹੀ ਤਾਂ ਕਹਿੰਦੇ ਆ ਦੋ ਲੱਤਾਂ ਵਾਲੀ ਇੱਕ ਲੱਤ ਮਾਰੇ ਕੁੱਬ ਕੱਢ ਦਿੰਦੀ ਆ ਦੂਜੀ ਲੱਤ ਮਾਰੇ ਤੇ ਕੁੱਬ ਪਾ ਦਿੰਦੀ ਆ ਇਹ ਤਾਂ ਟਾਵਾਂ ਜਿਹਨੂੰ ਜਿਹਨੂੰ ਜਿਹੜਾ ਜਿਹੜਾ ਇਹਦੇ ਵਿੱਚ ਰਹਿ ਕੇ ਇਹਦੀ ਅਕਲ ਨਾਲ ਜ਼ਿੰਦਗੀ ਜਿਉਂਦਾ ਹੈ ਨਹੀਂ ਤਾਂ ਕਈਆਂ ਦੀ ਬੋਲੀ ਬਦਲ ਜਾਂਦੀ ਹੈ ਇਹਨੂੰ ਬਾਣੀ ਚੇਂਜ ਵੀ ਲਿਖਿਆ ਹੈ ਮਨ ਦਾ ਸਰਾਜ ਮਨ ਮਨ ਵੀ ਇੱਥੇ ਮਨ ਦਾ ਅਰਥ ਹੈ ਮਨ ਮਨ ਮੀਨ ਜਿਹੜੇ ਆ ਮਨ ਜਦੋਂ ਆਪਾਂ ਕਣਕ ਤੋਲਦੇ ਹਾਂ ਮਨ ਇੱਥੇ ਮਨ ਦਾ ਅਰਥ ਮਨ ਨਹੀਂ ਹੈ ਕਹਿੰਦੇ ਮਨ ਦਾ ਸਰਾਜ ਟਕਾ ਚਾਰ ਗਾਂਠੀ ਕੀ ਹੋਇਆ ਬੰਦਿਆ ਜੇ ਚਾਰ ਮਨ ਦਾਣੇ ਤੇਰੇ ਘਰ ਢੇਰ ਲੱਗੇ ਤੇ ਚਾਰ ਟਕੇ ਤੇਰੇ ਪੱਲੇ ਆ ਐਂਡੋ ਟੇਡੋ ਜਾਤ ਤੇਰੀ ਤੋਰ ਹੀ ਬਦਲ ਗਈ ਵੇਖੇ ਨਾ ਕਈਆਂ ਦੀ ਤੋਰ ਬਦਲ ਜਾਂਦੀ ਜਦੋਂ ਚਾਰ ਪੈਸੇ ਆਉਂਦੇ ਤੁਰਨ ਦਾ ਕਰਜ਼ਾ ਦੇਣਾ ਹੋਵੇ ਤੇ ਬੰਦਾ ਕੁੱਬ ਜਿਹਾ ਪਾ ਕੇ ਤੁਰਦਾ ਵੀ ਮੰਗ ਹੀ ਨਾ ਲੈਣ ਵੜਾ ਕੜ ਕੇ ਤੁਰਦਾ ਜਦੋਂ ਚਾਰ ਆ ਜਾਣ ਫਿਰ ਏਦਾਂ ਥੋੜਾ ਜਿਹਾ ਫਿਰ ਮੋਟਰਸਾਈਕਲ ਤੇ ਵੀ ਲੱਤਾਂ ਬਾਹਰ ਨੂੰ ਕੱਢ ਕੇ ਤੁਰਦਾ ਫਿਰ ਗੱਡੀ ਚ ਬਹਿਣ ਦਾ ਸਟਾਈਲ ਵੱਖਰਾ ਫਿਰ ਇੱਦਾਂ ਹਰ ਇੱਕ ਤਰੀਕਾ ਬਦਲ ਜਾਂਦਾ ਇਹ ਸਾਰਿਆਂ ਤੇ ਨਹੀਂ ਟੁੱਕਦਾ ਜਿਹਨਾਂ ਦੇ ਬਦਲੇ ਉਹਨਾਂ ਨੂੰ ਇਲਾਜ ਕਰਾਉਣ ਦੀ ਲੋੜ ਹੈ ਸਾਰਿਆਂ ਦੇ ਨਹੀਂ ਬਦਲਦੇ ਬੜੇ ਹੁੰਦੇ ਜਿੰਨਾ ਕੋਲ ਚਾਰ ਪੈਸੇ ਆਉਣ ਤੋਂ ਪਹਿਲਾਂ ਜਦੋਂ ਨਹੀਂ ਸੀ ਪੈਸੇ ਹੈਗੇ ਉਦੋਂ ਵੀ ਰਵੱਈਆ ਉਹ ਸੀ ਜਦੋਂ ਆ ਗਏ ਉਦੋਂ ਵੀ ਉਹ ਕਹਿੰਦੇ ਮਹਾਰਾਜ ਇਹ ਤੇ ਭਾਈ ਪੇਪਰ ਹੈ ਪਤਾ ਨਹੀਂ ਅੱਜ ਉਹਦੀ ਜੇਬ ਚ ਕੱਲ ਨੂੰ ਉਹਦੀ ਜੇਬ ਚ ਆ ਜ਼ਮੀਨਾਂ ਨੇ ਇਹ ਜ਼ਮੀਨਾਂ ਸਾਡੇ ਦਾਦੇ ਪੜਦਾਦੇ ਕਦੀ ਕਿਸੇ ਕੋਲ ਸੀ ਕਦੀ ਕਿਸੇ ਕੋਲ ਸੀ ਜ਼ਮੀਨਾਂ ਇੱਥੇ ਰਹਿ ਗਈਆਂ ਵਾਹੁਣ ਵਾਲੇ ਚਲ ਗਏ
ਫੂਫਾ ਰਹਿ ਗਈ ਬੰਦੇ ਦੇ ਕੋਲ ਹੁਣ ਧਿਆਨ ਨਾਲ ਸੁਣਿਆ ਸੀ ਉੱਤੇ ਭਗਤ ਕਬੀਰ ਜੀ ਕਹਿੰਦੇ ਮਨ ਦਸ ਨਾਜ ਦਸ ਮਨ ਦਾਣੇ ਟਕਾ ਚਾਰ ਗਾਂਠੀ ਚਾਰ ਟਕੇ ਬੰਦੇ ਦੇ ਪੱਲੇ ਹੁਣ ਐਂਡੋ ਟੇਡੋ ਜਾਤ ਐਂਡੋ ਟੇਡੋ ਫਿਰ ਲਾਗੇ ਪੈਲਸ ਵਿੱਚ ਵਿਆਹ ਨਹੀਂ ਕਰਦਾ ਫਿਰ ਕਹਿੰਦਾ ਦੂਰ ਜਾਈਏ ਥੋੜਾ ਜਿਹਾ ਇੱਥੇ ਸੂਤਰ ਜਿਹਾ ਨਹੀਂ ਆਉਣਾ ਕੰਮ ਕਿਉਂਕਿ ਇੱਥੇ ਵੀ ਉਹਨੇ ਵੀ ਕੀਤਾ ਜਿਹੜੇ 2 ਕਿੱਲੇ ਆ ਸਾਡੇ ਤੇ 50 ਕਿੱਲੇ ਥੋੜਾ ਅੱਗੇ ਜਾਵਾਂਗੇ ਮੁੜ ਕੇ ਦੂਜਾ ਕਹਿੰਦਾ ਨਹੀਂ ਮੈਂ ਤਾਂ ਥੋੜਾ ਜਿਹਾ ਤੋਂ ਅੱਗੇ ਜਾਊਂ ਕਿਉਂਕਿ ਮੇਰਾ ਇਹਨੂੰ ਕਹਿੰਦੇ ਐਂਡੋ ਟੇਡੋ ਜਾਤ ਤੋਰ ਬਦਲ ਗਈ ਨਾ ਅੱਛਾ ਕਰਦਾ ਪਤਾ ਕੀ ਆ ਵੀ ਜਦੋਂ ਰਿਸ਼ਤੇਦਾਰ ਆਉਣ ਬੱਲੇ ਬੱਲੇ ਕਰਕੇ ਜਾਣ ਆਹਾ ਵਿਆਹ ਤੁਹਾਡਾ ਬਾਕੀ ਤੇ ਐਵੇਂ ਸੀ ਤਾਰੀਫ ਉਹ ਫੇਰ ਨਹੀਂ ਕਰਦੇ ਇਹ ਭੁਲੇਖਾ ਸਨ ਉਹ ਜਾਣ ਲੱਗਿਆ ਨੁਕਸ ਫੇਰ ਕੱਢ ਜਾਂਦੇ ਕੋਈ ਨਾ ਕਿਸੇ ਨਾ ਕਿਸੇ ਨਾ ਗੁੱਸੇ ਪੱਕਾ ਹੀ ਹੋਣਾ ਕਿਸੇ ਨੇ ਤੁਹਾਡੇ ਪਨੀਰ ਚ ਨੁਕਸ ਕੱਢ ਜਾਣਾ ਕਿਸੇ ਨੇ ਕਹਿਣਾ ਤੁਹਾਡੇ ਛੋਲੇ ਕੱਟੇ ਸੀ ਕਿਸੇ ਨੇ ਕਹਿਣਾ ਤੁਹਾਡੇ ਤੇ ਵੇਟਰ ਜਿਹੜੇ ਸੀ ਉਹਨਾਂ ਨੂੰ ਪੁੱਛਿਆ ਹੀ ਨਹੀਂ ਨੁਕਸ ਤੁਹਾਡੇ ਵਿਆਹ ਸ਼ਾਦੀ ਚ ਫੇਰ ਕਿਸੇ ਨੇ ਕੱਢ ਜਾਣਾ ਬੰਦਾ ਇਹੋ ਸੋਚ ਕੇ ਕਰਦੇ ਨੇ ਕੋਈ ਰਿਸ਼ਤੇਦਾਰ ਸਾਡੇ ਘਰੋਂ ਨਾਰਾਜ਼ ਹੋ ਕੇ ਉੱਚੀ ਬੋਲੋ ਤੇ ਕਈ ਵਾਰੀ ਫੁੱਫੜ ਮਾਸੜ ਹੁੰਦੇ ਏਦਾਂ ਦੇ ਵੀ ਉਹ ਕਈ ਵਾਰੀ ਵਿਰਲੇ ਹੀ ਆ ਜਿਹੜੇ ਉੱਥੋਂ ਸਹੀ ਹੋ ਗਏ ਹੁਣ ਤੇ ਖਾਸ ਕਰਕੇ ਭਾਈਆ ਸਾਹਮਣਾ ਔਖਾ ਹੁੰਦਾ ਬੋਲੋ ਭਾਈ ਇੱਦਾਂ ਹੀ ਆ ਨਾ ਖਾਸ ਕਰਕੇ ਭਾਈਆ ਭਾਵੇਂ ਅਸੀਂ ਵੀ ਧੀਆਂ ਵਿਆਹੁੰਦੇ ਹਾਂ ਪਰ ਪੁਰਾਣਾ ਸਮਾਂ ਹੁੰਦਾ ਸੀ ਸਹੁਰੇ ਜਾਣਾ ਤੇ ਉਹਨੂੰ ਕਹਿਣਾ ਜੀ ਬਿਸਤਰਾ ਵਸਾਓ ਦੇ ਲਾਗੇ ਪੱਖੀ ਚਲੋ ਘਰ ਆਪੇ ਪੱਖੀ ਚੱਲਦਾ ਆ ਪਰ ਉਹਦੀ ਸੇਵਾ ਕਰਨ ਲਈ ਸਹੁਰੇ ਸੰਭਾਲ ਪ੍ਰਕਾਸ਼ ਕਿਤੇ ਗੁਰੂ ਰਾਮਦਾਸ ਤੋਂ ਇਹ ਸਿੱਖ ਲਈਏ ਗੁਰੂ ਰਾਮਦਾਸ ਵੀ ਗੁਰੂ ਅਮਰਦਾਸ ਜੀ ਦੇ ਘਰ ਆਉਂਦੇ ਆ ਪਰ ਜਵਾਈ ਬਣ ਕੇ ਨਹੀਂ ਪੁੱਤਰ ਬਣ ਕੇ ਆਉਂਦੇ ਆ ਜਦੋਂ ਜਵਾਈ ਪੁੱਤਰ ਬਣ ਜਾਣ ਉਦੋਂ ਧੀਆਂ ਦੇ ਜਨਮ ਦੁਖਣੇ ਥੋੜਾ ਸਨ ਧੀਆਂ 2 ਹੋਣ ਧੀਆਂ ਦੇ 3 ਜਨਮ ਹੋ ਜਾਣ ਫਿਰ ਦੁਖਣੇ ਥੋੜਾ ਪ੍ਰੋਬਲਮ ਇੱਥੇ ਆ ਅਸੀਂ ਰਹਿਣ ਦੇ ਤਰੀਕੇ ਗੁਰੂ ਦੀ ਬਾਣੀ ਕੋਲੋਂ ਸਿੱਖ ਨਾ ਪਾਏ ਤੋ ਖੈਰ ਜਿਹੜਾ ਪਾਤਸ਼ਾਹ ਨੇ ਇੱਥੇ ਬਚਨ ਕੀਤਾ ਉਹ ਬਾ ਕਮਾਲ ਹੈ ਕਹਿਣ ਲੱਗੇ ਮਨਮੁਖ ਮੂਲੋਂ ਭੁੱਲਿਆ ਵਿੱਚ ਲੱਭ ਲੋਭ ਅਹੰਕਾਰ ਝਗੜਾ ਕਰਦੇ ਆਨ ਦਿਨ ਗੁਦਰੇ ਝਗੜਾ ਕਾਹਦਾ ਹੈ ਝਗੜਾ ਹੈ ਵਕਾਰਾਂ ਦਾ ਦਿਨ ਰਾਤ ਝਗੜਾ ਕਰਦਿਆਂ ਬੰਦੇ ਦੀ ਲੰਘਦੀ ਜਾ ਰਹੀ ਹੈ ਝਗੜਾ ਕਰਦਿਆਂ ਆਮ ਦਿਨ ਗੁਜ਼ਰੇ ਦਿਨ ਰਾਤ ਲੰਘ ਰਹੀ ਹੈ ਕਦੀ ਲਾਲਚ ਵਿੱਚ ਝਗੜਾ ਕਦੀ ਕਾਮ ਵਾਸ਼ਨਾ ਕਰਕੇ ਹੁਣ ਤੁਸੀਂ ਵੇਖੋ ਕਾਮ ਕ੍ਰੋਧ ਲੋਭ ਮੋਹ ਹੰਕਾਰ 5 ਵਿਕਾਰ ਨੇ ਭਾਵੇਂ ਕਿਸੇ ਪਤੀ ਪਤਨੀ ਦੀ ਲੜਾਈ ਹੈ ਭਾਵੇਂ ਭਰਾਵਾਂ ਭਰਾਵਾਂ ਦੀ ਲੜਾਈ ਹੈ ਭਾਵੇਂ ਕਿਸੇ ਰਿਸ਼ਤੇਦਾਰ ਨਾਲ ਲੜਾਈ ਹੈ ਭਾਵੇਂ ਕਿਸੇ ਪਿੰਡ ਦੇਸ਼ ਸੂਬੇ ਸਟੇਟ ਦੇਸ਼ ਦੀ ਲੜਾਈ ਹੈ ਲੜਾਈ ਇਹਨਾਂ 5 ਵਿਕਾਰਾਂ ਚੋਂ ਇੱਕ ਵਿਕਾਰ ਹੀ ਹੈ ਇਹਨਾਂ 5 ਤੋਂ ਕੋਈ 6ਵਾਂ ਕਾਰਨ ਤੇ ਨਹੀਂ ਹੈਗਾ ਇਹ 5 ਹੀ ਲੜਾਈ ਦੇ ਕਾਰਨ ਨੇ ਕਿਸੇ ਘਰ ਚ ਕਾਮ ਵਾਸ਼ਨਾਵਾਂ ਦੀ ਲੜਾਈ ਹੈ ਕਿਸੇ ਘਰ ਲਾਲਚ ਦੀ ਲੜਾਈ ਹੈ ਕਿਸੇ ਘਰ ਮੋਹ ਦੀ ਲੜਾਈ ਹੈ ਵੀ ਮੇਰਾ ਅੱਗੇ ਲੱਗ ਜਾਏ ਇਹਦਾ ਪਿੱਛੇ ਰਹਿ ਜਾਏ ਕੋਈ 6ਵਾਂ ਕਾਰਨ ਹੈਗਾ ਹੁਣ ਬਾਣੀ ਦਾ ਵਾਕ ਹੈ ਝਗੜਾ ਕਰਦਿਆਂ ਅੰਨ ਦਿਨ ਗੁਜ਼ਰੇ ਲੜਾਈ ਕਰਦਿਆਂ ਦਿਨ ਰਾਤ ਲੰਘੇ ਸ਼ਬਦ ਨਾ ਕਰੇ ਵਿਚਾਰ ਹੁਣ ਜਿਹੜੇ ਮਨ ਨੇ ਸ਼ਬਦ ਦੀ ਵਿਚਾਰ ਨਾਲ ਜੁੜਨਾ ਸੀ ਉਹ ਮਨ ਤੇ ਲੜਾਈ ਚ ਪੈ ਗਿਆ ਲੜਾਈ ਤੇ ਵੇਖੋ ਸਾਸਤਰ ਜੀ ਇੱਕ ਧਿਆਨ ਨਾਲ ਗੱਲ ਸੁਣਿਓ ਜਦੋਂ ਲੜਾਈ ਹੁੰਦੀ ਹੈ ਨਾ ਘਰ ਚ ਇੱਟਾਂ ਵਾਲੇ ਘਰ ਚ ਲੜਾਈ ਬਾਅਦ ਚ ਹੁੰਦੀ ਹੈ ਇੱਥੇ ਲੜਾਈ ਪਹਿਲਾਂ ਸ਼ੁਰੂ ਹੁੰਦੀ ਹੈ ਤੁਸੀਂ ਕਈ ਵਾਰੀ ਨੋਟ ਨਹੀਂ ਕੀਤਾ ਆਪਾਂ ਆਪਣੇ ਘਰ ਚ ਜੀਆਂ ਨੂੰ ਨੋਟ ਕਰਨੇ ਆਪਾਂ ਕਹਿੰਦੇ ਹਾਂ ਇਹਨੂੰ ਮੌਕਾ ਅੱਜ ਮਿਲਿਆ ਲਾਜੂ ਦੇ ਬੜੇ ਦਿਨਾਂ ਦੀ ਫਿਰਦੀ ਸੀ ਜਾਂ ਫਿਰਦਾ ਸੀ ਆਪਾਂ ਕਹਿੰਦੇ ਹਾਂ ਆਪਾਂ ਉਹਦੇ ਲੱਛਣਾਂ ਤੋਂ ਹਿਸਾਬ ਲਾ ਲੈਂਦੇ ਭਾਵੇਂ ਘਰ ਚ ਕੋਈ ਬੰਦਾ ਹੋਵੇ ਜਾਂ ਬੀਬੀ ਹੋਵੇ ਆਪਾਂ ਕਹਿੰਦੇ ਹਾਂ ਬਾਜੋ ਬਾਜੋ ਭਾਈ ਇਹ ਲੜਾਈ ਲੱਭਦੀ ਜੇ ਜਾਂ ਲੜਾਈ ਮੈਂ ਦੋਵਾਂ ਦੀ ਗੱਲ ਕਰ ਰਿਹਾ ਜਾਂ ਲੜਾਈ ਲੱਭਦਾ ਤੇ ਜਾਂ ਲੜਾਈ ਉੱਚੀ ਬੋਲੋ ਜੀ ਏਦਾਂ ਹੁੰਦਾ ਨਾ ਉਹ ਜੇ ਤਾਂ ਤੁਸੀਂ ਬਹਾਨਾ ਬਣਾ ਤਾ ਤੇ ਲੜਾਈ ਛੇਤੀ ਹੋ ਪੈਣੀ ਜੇ ਤੁਸੀਂ ਟਲਦੇ ਗਏ ਹੋ ਸਕਦਾ 15 ਦਿਨ ਵੀ ਲੰਘ ਜਾਣ ਪਰ ਹੋਣੀ ਜ਼ਰੂਰ ਹੈ ਕਿਉਂਕਿ ਇੱਥੇ ਲੜਾਈ ਇੱਟਾਂ ਵਾਲੇ ਘਰ ਚ ਜਦੋਂ ਇੱਥੋਂ ਮੁੱਕ ਗਈ ਇੱਟਾਂ ਵਾਲੇ ਘਰ ਚੋਂ ਆਪੇ ਮੁੱਕ ਜਾਣੀ ਜਿਹਨੂੰ ਬਾਣੀ ਚ ਲਿਖਿਆ ਘਰ ਸੁੱਖ ਵਸਿਆ ਉੱਚੀ ਬੋਲੋ ਹੁਣ ਉਹ ਘਰ ਸੁੱਖ ਦਾ ਅਰਥ ਕੀ ਹਿਰਦੇ ਰੂਪੀ ਘਰ ਦੇ ਵਿੱਚ ਜੇ ਲੜਾਈ ਮੁੱਕ ਗਈ ਤੇ ਇੱਟਾਂ ਵਾਲੇ ਘਰ ਚੋਂ ਆਪੇ ਮੁੱਕ ਜਾਣੀ ਜੇ ਹਿਰਦੇ ਰੂਪੀ ਘਰ ਚ ਲੜਾਈ ਨਹੀਂ ਮੁੱਕੀ ਤੇ ਇੱਟਾਂ ਵਾਲੇ ਘਰ ਚੋਂ ਵੀ ਨਹੀਂ ਮੁੱਕਣੀ ਲੜਾਈ ਇੱਥੇ ਲਿਖਿਆ ਝਗੜਾ ਕਰਦਿਆਂ ਅੰਨ ਦਿਨ ਗੁਜ਼ਰੇ ਲੜਾਈ ਕਰਦਿਆਂ ਦਿਨ ਰਾਤ ਲੰਘਦੀ ਜਾ ਰਹੀ ਹੈ ਸ਼ਬਦ ਨਾ ਕਰੇ ਵਿਚਾਰ ਸ਼ੁੱਧ ਸ਼ੁੱਧ ਮੈਨੂੰ ਹੋਸ਼ ਆਪਾਂ ਕਹਿੰਦੇ ਤੂੰ ਥੋੜੀ ਬਹੁਤੀ ਹੋਸ਼ ਕਰ ਸ਼ੁੱਧ ਮਤ ਕਰਤੇ ਸਭ ਹਿਰ ਲਈ ਕਰਤੇ ਦਾ ਅਰਥ ਆ ਕਾਲਪੁਰਖ ਵਾਹਿਗੁਰੂ ਕਹਿੰਦੇ ਉਸ ਮਾਲਕ ਦਾ ਨਿਯਮ ਵੇਖੋ ਜਿਹੜੇ ਉਹਦੇ ਨਿਯਮ ਚੋਂ ਭੁੱਲੇ ਹੋਏ ਆ ਉਹਦੇ ਨਿਯਮ ਚੋਂ ਖੁੰਝੇ ਹੋਏ ਆ ਜਿਹੜੇ ਉਹਦੇ ਨਿਯਮ ਤੋਂ ਸਖਣੇ ਆ
सुध मत करते सब हिमलई मालदा ने वेखो ओहदे हुक्म च ना तुर के अपनी सुध मत सारी खत्म करवा के अकल नाल ही ते जिंदगी जोनी सी अपने किते बंदे नूं अकल नहीं हैगी हुण भाई ये बेअकल हो गए सुध मत करते सब हिरलई बोलन सब विकार दिते किते ना संतोखी आते किते ना घर च बुलट मोटरसाइकिल खलोता है स्कूटरी खलोती है गड्डी खलोती है पुत कला ही ध्यान ना सुनो एक बेटा एक बेटी है मोटरसाइकिल खलोता है गड्डी खलोती है घर च स्कूटरी भी खलोती है लड़की वाले रिश्ता लेके आ रहा फिर यह नहीं कहता भी घर च सब कुछ है मेरा फिर मन च सोच जा काका कहता वह आंदे जी वह गड्डी देंगे इधर सलामा होनी फिर अपनी पहली का की करना उची बोलो जी आंदे वेच दांगे अच्छा यह नहीं आंदे भी तुसी अपने बच्चों नूं गड्डी लैके दो मालक की कृपा साढ़े कोल गड्डी उची बोलो ना बाल्टी का थला ना हो बाल्टी के कुंडे रस्सा बन के खूह सुटो ते पानी बाहर लिया सकती बाल्टी उची बोल के दसो बाल्टी के कुंडे घुट के बंधो रस्सा बाल्टी सुट दो खूह बाहर खिंचो पानी आऊ पर जे बाल्टी का थला हो खूह सुटो पानी आऊगा ना क्योंकि थला है बस ऐसा समझो आप बाल्टियां वा जिन्हों के अंदर संतोख का थला है उस पानी माड़ा मुड़ जाता भार अगे हम तुम आप जिन्हों के थले ही है क्यों जी जिन्हां दे थले ही है नहीं यानी कि संतोख है ही नहीं वो इधर कहते की हाल बस आई चलाई है हद हो गई अजे भी आई चलाई है कम मालका मेरी औकात तो वध के दिता ही मैं आ घर बूहे बारियां खिड़कियां दरवाजे वेखने भी नहीं सी कह है एक बार पर बाणी आंदी दित्ते किते ना संतोखी है अंतर तृष्णा यह कह लड़की के पिता वाल वेख तो बेचारा साइकिल से तुरे फिरदा पर तू ना मेरे घर गड्डी पहला पुत नहीं है एक होर आ गया एक है सरदार साहब तुहां बेटी देती इहदे पिछे रखिया कि तुसीं इह पैसिआं नाल अपने घर लई गड्डी लैके आओ जदों मेरा मेरा भरा मेरा कुड़म जदों मैनूं मिलण आवे गड्डी ते मेरी सोभा होऊ पर वो पता की आंदा उहदा तू भावें साइकिल ते आ जदों मैं तेरे घर गड्डी ते जावां चीकां निकलण इक वार पिंड जीवे दे कुड़म बड़े तगड़े ने ते गुरद्वारे आणकणा नानक नाम चढ़दी कला उची बोलो तेरे भाणे दिते किते ना संतोखी है अंतर तिशना बहु अज्ञान अंधियार कहिंदे अंदर अज्ञानता ते हनेरा वा इस करके नानक मन मुखा नालों टुटी भली हे नानक एहो जे बंदियां नालों तां दूर दी चंगी भाई जिन माया मोह प्यार जिन्हों विशिया वकारा नाल प्यार है यह गुरु रामदास का पवित्र बचन जिन्हों के प्रकाश पुर मनाउंदिया होया अज का यह समागम आप लिखे आओ अपने घर चो नशे बहर कढ़ो बुरिया आदतों बहर कढ़ो आप बाणी पढ़ो भैनों तुहाडे अगे हाथ जोड़ के बेनती है अपने बच्चों का सवेरे शाम जो समा लगे बाणी पढ़िया करो पाठ कराया करो उन चंगी अकल दिया करो ये समझाना पुत चोरी करके नहीं लैके आनी कोई वस्तु किसी को खवा आई मैं खुशी होएगी किसी का खा के ना आप मर जाना आपा मर जाना ते साडे बूटे नवे लग जाणगे जिथे बच्चे साडे पार पकार करनगे हमेशा यह सोच जो तुहाडा बच्चा कोई वस्तु चोरी की घर लैके आवे तुहानूं टेंशन होनी चाहीदी तुसीं कोई पुत चोरी की वस्तु घर लैके ना आई किसी नूं खवा आई पर किसी का खा के ना बच्चे नूं हमेशा चंगी शिक्षा दिओ चंगे संस्कार दिओ चंगे संस्कार दिओगे साडे बच्चे चंगा काम करनगे समाज दे विच आओ नशियां तो रह रह के सोहणे समाज की सिरजना करन विच अपना योगदान पाइए सारे नगर निवासियों का इत्थों की समुची प्रबंधक कमेटी का भाई साहब होणा का जिन्हां नाल मिलकर उपराला किया है जिहड़े तुहाडे परिवार विदेशां च भी रह के अपने पिंड बारे सोचते अपने इलाके बारे सोचते हैं मालिक सारिआं नूं चढ़दी कला तंदुरुस्ती देह रोगता बख करे असी रल मिल के जिथे भी है जो सुख है दुनिया के पदार्था च नहीं है लगता है सानू जो सुख है वह संबंध तुहाडे अंदर नाल है तुहाडे अंदर दे टका नाल है बाहर दीआं सहूलतां वक्ती तौर पर बंदे नूं सुख दे सकदियां पर जो सदीवी सुख है ना वह तुहाडे अंदर दे ज्ञान ने अंदर की समझ ने देना सुकून जिहड़ा जिहनूं बाणी च लिखिआ जदों गुरु की मत जीवन च आएगी
ਅਸੀਂ ਸਕੂਨ ਭਰਿਆ ਜੀਵਨ ਜੀਵਾਂਗੇ। ਸਾਰਿਆਂ ਦਾ ਧੰਨਵਾਦ, ਸ਼ੁਕਰਾਨਾ ਮਾਲਕ ਦਾ ਜਿਨ੍ਹਾਂ ਦੀ ਅਸੀਂ ਗੋਦ ਵਿੱਚ ਬੈਠ ਕੇ ਰਲ ਮਿਲ ਕੇ ਬਾਣੀ ਦੀਆਂ ਵਿਚਾਰਾਂ ਦੀ ਸਾਂਝ ਪਾਈ ਹੈ। ਸਾਧ ਸੰਗਤ ਜੀ, ਭੁੱਲਾਂ ਮੇਰੀਆਂ ਬਚਨ ਗੁਰੂ ਦੇ ਜਾਣ ਕੇ ਹਿਰਦੇ ਵਿੱਚ ਵਸਾਉਣ ਦਾ ਯਤਨ ਕਰਨਾ, ਅਦਬ ਸਤਿਕਾਰ ਨਾਲ ਸਹਿਜ ਪਾਠ ਕੋਸ਼ਿਸ਼ ਕਰੋ ਆਪਣੇ ਘਰਾਂ ਚ ਰੱਖੋ। ਆਪ ਭਾਵੇਂ ਇੱਕ ਸ਼ਬਦ ਰੋਜ਼ ਪੜ੍ਹੋ, ਅੱਧਾ ਸ਼ਬਦ ਰੋਜ਼ ਪੜ੍ਹੋ, ਭਾਵੇਂ ਥੋੜ੍ਹੀ ਬਹੁਤ ਜਿੰਨਾ ਵੀ ਤੁਸੀਂ ਟਾਈਮ ਕੱਢ ਸਕਦੇ ਆ ਆਪਣੇ ਘਰਾਂ ਚ ਬਾਣੀ ਆਪ ਪੜ੍ਹਨ ਦੀ ਆਦਤ ਪਾਓ, ਤਾਂ ਕਿ ਸਾਡੇ ਘਰਾਂ ਚ ਬਾਣੀ ਵਾਲਾ ਮਾਹੌਲ ਬਣ ਸਕੇ, ਅਸੀਂ ਨਸ਼ਿਆਂ ਤੋਂ ਰਹਿਤ ਰਹਿ ਕੇ ਆਪਣੇ ਪਰਿਵਾਰ ਨੂੰ ਸੋਹਣੀ ਸਿੱਖਿਆ ਜਿਹੜੀ ਉਹ ਦੇ ਸਕੀਏ। ਇਹਨੇ ਇੱਕ ਬਚਨ ਪ੍ਰਵਾਨ ਕਰਨੇ ਜੀ, ਅਦਬ ਸਤਿਕਾਰ ਨਾਲ ਫਤਿਹ ਬੁਲਾਓ, ਬੜੇ ਪਿਆਰ ਨਾਲ ਆਖੋ ਜੀ ਵਾਹਿਗੁਰੂ ਜੀ।